ਬੋਲੀਏ ਜੇ ਬਹੁਤਾ ਤੇ ਲੋਕ ਕਮਲਾ ਸ਼ਦਾਈ ਕਹਿੰਦੇ, ਜੇ ਰਹੀਏ ਚੁੱਪ ਫਿਰ ਆਖਦੇ ਬਿਮਾਰ ਆ, ਜੇ ਚੰਗੇ ਲੀੜੇ ਪਾਈਏ ਫਿਰ ਆਖਦੇ ਲਿਆਉਂਦਾ ਕਿੱਥੋਂ, ਰੱਖੀਏ ਜੇ ਮੈਲੇ ਤੇ ਦਿੰਦੇ ਦੂਰੋਂ ਦਰਕਾਰ ਆ। ਮੈਂ ਫੇਰ ਰਿਪੀਟ ਕਰਦਾ, ਚੰਗੇ ਲੀੜੇ ਪਾਈਏ ਫਿਰ ਆਖਦੇ ਲਿਆਉਂਦਾ ਕਿੱਥੋਂ, ਰੱਖੀਏ ਜੇ ਮੈਲੇ ਦਿੰਦੇ ਦੂਰੋਂ ਦਰਕਾਰ ਆ। ਰੱਜ ਕੇ ਜੇ ਖਾਈਏ ਕਹਿੰਦੇ ਦਿਨਾਂ 'ਚ ਹੀ ਉੱਜੜ ਜਾਊ, ਜੇ ਰਹੀਏ ਭੁੱਖੇ ਤੇ ਕਹਿੰਦੇ ਕੰਗਲਾ ਕਵਾਰਿਆ। ਇੱਥੇ ਉੱਥੇ ਪੱਤ ਰੱਖੇ ਵਾਹਿਗੁਰੂ ਹੀ ਵੀਰ ਬਲਾ, ਕਿਸੇ ਪਾਸੇ ਜਿੱਤਿਆ ਨਾ ਜਾਂਦਾ ਸੰਸਾਰ ਆ। ਸੰਸਾਰ ਕਿਸੇ ਬੰਨੇ ਵੀ ਨਹੀਂ ਲੱਗਣ ਦਿੰਦਾ, ਪਰ ਜਿਹੜੇ ਇੱਕ ਦੇ ਹੋ ਕੇ ਰਹਿ ਗਏ ਤੇ ਫਿਰ ਉਹ ਕਦੀ ਦਰ ਬਦਾਰ ਤੇ ਭਟਕੇ ਨਹੀਂ। ਸਤਿਗੁਰੂ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਸਤਿਗੁਰਾਂ ਦੀ ਹਜ਼ੂਰੀ ਅੰਦਰ ਬੜੇ ਪਿਆਰ ਦੇ ਨਾਲ ਸੱਜ ਕਰਕੇ ਜੁੜ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ। ਫੌਜਾਂ ਦੇ ਜਥੇ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਬੜੇ ਅਦਬ ਪਿਆਰ ਸਤਿਕਾਰ ਸਹਿਤ ਫਤਿਹ ਅਰਜ ਹੈ। ਆਪ ਜੀ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਬੜੀ ਕਿਰਪਾ ਹੈ। ਜੋੜਾ ਘਰ ਵਿੱਚ ਵੀ ਬੜੇ ਪਿਆਰ ਵਾਲੇ ਗੁਰਸਿੱਖ ਸੇਵਾ ਕਰ ਰਹੇ ਆ, ਲੰਗਰ ਵਿੱਚ ਵੀ ਸੌਣ ਵਾਲੇ ਵੀਰ ਬੜੇ ਪਿਆਰ ਵਾਲੇ ਆ। ਆਪਾਂ ਸਾਰੀ ਸੰਗਤ ਬੜੇ ਭਾਗਾਂ ਵਾਲੇ ਆ। ਜੇ ਦੁਨੀਆ ਨੂੰ ਪੁੱਛੀਏ ਨਾ ਭਾਗ ਚੰਗੇ ਕਿਹਦੇ, ਤੇ ਦੁਨੀਆ ਨੇ ਇਹ ਨਹੀਂ ਕਹਿਣਾ ਭਈ ਭਾਗ ਚੰਗੇ ਉਹਦੇ ਜਿਹੜਾ ਸੰਗਤ 'ਚ ਬਹਿੰਦਾ, ਕਦੀ ਨਹੀਂ ਕਹਿਣਾ। ਉਹਨਾਂ ਕਹਿਣਾ ਇੱਥੇ ਬਹਿਣਾ ਦੇ ਵੇਲਿਆਂ ਦਾ ਕੰਮ ਹੈ। ਜੇ ਕੋਈ ਕਥਾ ਕੀਰਤਨ ਕਰਨ ਲੱਗ ਜਾਂਦਾ ਜਾਂ ਕੋਈ ਗ੍ਰੰਥੀ ਬਣ ਜਾਂਦਾ ਨਾ, ਉਹ ਕਹਿੰਦੇ ਜਿਹਨੂੰ ਕੋਈ ਕੰਮ ਨਹੀਂ ਆਉਂਦਾ ਉਹ ਇਹ ਕਰੇ। ਪਰ ਇਹ ਨਹੀਂ ਪਤਾ ਲੋਕ ਜਾਣੇ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ, ਤੇ ਕਿਸੇ ਨੂੰ ਪਤਾ ਨਾ ਵੀ ਇਹ ਬ੍ਰਹਮ ਦੀ ਵਿਚਾਰ ਹੈ, ਇਹ ਦੁਨੀਆ ਦੇ ਭਾਅ ਦੇ ਨਾਟਕ ਪਖੰਡ ਨਹੀਂ। ਆਪਾਂ ਬੜੇ ਵੱਡੇ ਭਾਗਾਂ ਵਾਲੇ ਆ ਜਿਹੜੇ ਇੱਥੇ ਬੈਠੇ ਆ। ਦੁਨੀਆ ਦੀ ਮੈਂ ਗੱਲ ਨਹੀਂ ਕਰਦਾ, ਗੱਲ ਹੁੰਦੀ ਹੈ ਗੁਰੂ ਦੀ। ਤੇ ਸਤਿਗੁਰਾਂ ਨੂੰ ਪੁੱਛੀਏ ਮਹਾਰਾਜ ਭਾਗ ਚੰਗੇ ਕਿਹਦੇ, ਮਹਾਰਾਜ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੇ, ਭਾਗਹੀਣ ਪਰਮ ਚੋਟਾਂ ਖਾਵੇ। ਬੜੇ ਵੱਡੇ ਭਾਗ ਹੋਣ ਫੇਰ ਸੰਗਤ ਮਿਲਦੀ ਹੈ। ਬੈਠੇ ਤੇ ਲੋਕ ਘਰਾਂ 'ਚ ਵੀ ਬੜੇ ਹੋਣੇ ਆ, ਜਿਹੜੇ ਤਾਂ ਸਰੀਰ ਤੋਂ ਹੀ ਥੋੜੇ ਨਿਢਾਲ ਨੇ ਬਿਮਾਰ ਨੇ, ਉਹਨਾਂ ਦਾ ਤੇ ਬਹਿਣਾ ਬਣਦਾ ਹੈ। ਚੰਗੇ ਭਲੇ ਲੋਕ ਵੀ ਘਰਾਂ 'ਚੋਂ ਨਿਕਲ ਕੇ ਖੁਸ਼ ਨਹੀਂ ਹੁੰਦੇ। ਮੈਂ ਦੀਨ ਦੁਨੀਆ ਤੇ ਵਿਚਰ ਕੇ ਇਹ ਗੱਲ ਵਿਚਾਰੀ ਹੈ, ਜਿਹੜੇ ਬੰਦੇ ਨੂੰ ਦੁਖੀ ਦਾ ਕੰਮ ਨਹੀਂ ਨਾ ਹੁੰਦਾ, ਜਿਹੜਾ ਮੰਜੇ ਤੇ ਬੈਠਾ ਆਪਣਾ ਗਲਾਸ ਚੌਂਕੇ ਤੱਕ ਨਹੀਂ ਨਾ ਪਹੁੰਚਾ ਸਕਦਾ, ਜਿਹੜਾ ਇੰਨਾ ਵਿਹਲਾ ਹੈ ਅੱਜ ਦੇ ਯੁੱਗ 'ਚ, ਉਹ ਵੀ ਕਹਿਣ ਡਿਆ ਮੈਂ ਬੜਾ ਬਿਜ਼ੀ ਹਾਂ, ਮੇਰੇ ਕੋਲ ਟਾਈਮ ਹੈ ਨਹੀਂ, ਕਰਦਾ ਉਹ ਕੱਖ ਵੀ ਨਹੀਂ। ਜਿਹਨੂੰ ਕੋਈ ਕੰਮ ਨਹੀਂ ਉਹ ਵੀ ਬੜਾ ਕਹਿਣ ਡਿਆ ਮੈਂ ਕੰਮ ਵਾਲਾ, ਭਾਵੇਂ ਫੋਨਾਂ 'ਚ ਹੀ ਵੜਿਆ ਹੋਵੇ। ਅੱਜ ਦਾ ਇੱਦਾਂ ਦਾ ਦੌਰ ਹੈ। ਤੇ ਇਹੋ ਜਿਹੇ ਸਮੇਂ ਦੇ ਵਿੱਚ ਸੰਗਤ 'ਚ ਬਹਿ ਕੇ ਜਾਪ ਕਰਨਾ, ਤਪ ਕਰਨਾ, ਇਤਿਹਾਸ ਸੁਣਨਾ, ਸਤਿਗੁਰਾਂ ਦੀ ਹਜ਼ੂਰੀ 'ਚ ਬਹਿਣਾ, ਇਹਨੂੰ ਕਹਿੰਦੇ ਆ ਵੱਡੇ ਭਾਗ। ਆਪਾਂ ਸਾਰੀ ਸੰਗਤ ਭਾਗਾਂ ਵਾਲੇ ਹਾਂ। ਮੇਰੇ ਤੋਂ ਪਹਿਲਾਂ ਮੇਰੇ ਬਹੁਤ ਸਤਿਕਾਰਯੋਗ ਗਿਆਨੀ ਤੇਜਵੀਰ ਸਿੰਘ ਜੀ, ਉਹ ਸਾਡੇ ਨਾਲ ਇਕੱਠੇ ਸ਼ੁਰੂ ਹੋਏ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਸਥਾਨ ਤੋਂ। ਉਹ ਆਪ ਜੀ ਨੂੰ ਗੁਰ ਇਤਿਹਾਸ ਸੁਣਾ ਕੇ ਗਏ ਆ। ਕਵਿਤਾ ਦੇ 9 ਰਸ ਹੁੰਦੇ ਆ ਤੇ ਸਾਰੀ ਕਵਿਤਾ ਜਿਹੜੀ ਆ ਪਿੰਗਲਤ ਵਾਲੇ ਘੁੰਮਦੀ ਹੈ। ਉਹਨਾਂ ਨੇ 9 ਰਸਾਂ ਵਿੱਚੋਂ 20 ਰਸ ਜਿਹੜਾ ਹੈ ਉਹਦੀ ਗੱਲਬਾਤ ਆਪ ਜੀ ਨਾਲ ਸਾਂਝੀ ਕੀਤੀ ਹੈ। ਮੈਂ ਗੱਲ ਤੇ ਸ਼ਿੰਗਾਰ ਰਸ ਤੋਂ ਸ਼ੁਰੂ ਕਰਨੀ ਹੈ ਤੇ ਲੈ ਜਾਣੀ ਆ ਵੀਰ ਰਸ ਤੇ, ਕਿਉਂਕਿ ਜਿੰਨਾ ਚਿਰ ਕੋਈ ਜੰਗ ਨਾ ਹੋਵੇ ਉਹਨਾਂ ਚਿਰ ਫਿਰ ਖੂਨ ਜਿਹੜਾ ਵਾਲਾ ਹੀ ਨਹੀਂ ਮਾਰਦਾ। ਮੈਂ ਤੇ ਕੀ ਕਰਨਾ, ਮੈਂ ਤੇ ਗੱਲਾਂ ਵਾਲਾ ਹੀ ਆ, ਕਰਨਾ ਕਰਾਉਣਾ ਤੇ ਸਤਿਗੁਰਾਂ ਆਪ ਹੈ। ਆਪਾਂ ਬਸ ਜੁੜ ਕੇ ਬਈਏ ਤੇ ਵਚਨ ਸੁਣੀਏ, ਬਾਕੀ ਸਤਿਗੁਰੂ ਆਪ ਹੀ ਸਾਰਾ ਕੁਝ ਕਰਦੇ ਹੁੰਦੇ ਆ, ਬੰਦੇ ਦੇ ਵਾਸ ਦੀ ਗੱਲ ਨਹੀਂ। ਮੇਰੇ ਸਤਿਕਾਰਯੋਗ ਬਾਬਾ ਸ਼ਾਮ ਸਿੰਘ ਜੀ ਕਹਿੰਦੇ ਆ ਵੀ 94 ਕਲੀਆਂ ਸੁਣਨਾ। ਪਿਛਲੀ ਵਾਰ ਇਹਨਾਂ ਨੇ 72 ਕਲੀਆਂ ਛੰਦ ਸੁਣਿਆ ਸੀ। ਇਹ ਕਵੀਸ਼ਰੀ ਦੇ ਬੜੇ ਠੇਠ ਛੰਦ ਨੇ। ਇਹਨਾਂ ਛੰਦਾਂ ਦੀ ਜਿਹੜੀ ਘਾੜਤ ਆ ਨਾ, ਪੁਰਾਣੇ ਵਿਦਵਾਨ ਘੜਦੇ ਹੁੰਦੇ ਸੀ। ਅੱਜ ਕੱਲ੍ਹ ਦੇ ਜਿਹੜੇ ਕਵੀਸ਼ਰੀ ਦੇ ਬਾਬਤ ਪਿੰਗਲ ਨਹੀਂ ਪੜ੍ਹਦੇ ਜਾਂ ਕਵੀਸ਼ਰੀ ਦੇ ਕਾਨੂੰਨ ਨਹੀਂ ਪੜ੍ਹਦੇ, ਉਹਨਾਂ ਵਾਸਤੇ ਛੰਦ ਲਿਖਣੇ ਔਖੇ ਆ। ਇਹ ਛੰਦ 94 ਕਲੀਆਂ ਗਿਆਨੀ ਗੁਰਮੁਖ ਸਿੰਘ ਦਾ ਲਿਖਿਆ ਹੋਇਆ, ਤੇ ਨਾਲੇ ਇਹ ਸਟੇਜ ਦੀ ਮਰਿਆਦਾ ਹੈ ਵੀ ਜਿਹੜਾ ਪਹਿਲਾ ਵਿਦਵਾਨ ਜਿੱਥੋਂ ਗੱਲ ਛੱਡ ਕੇ ਜਾਵੇ, ਮਗਰਲਾ ਕਮ ਸੋ ਕਮ ਉਹ ਲੜੀ ਨੂੰ ਹੀ ਗਾਂਹ ਰੱਖੇ। ਫਿਰ ਇਹਦੇ ਨਾਲ ਜੁੜਨ ਵਾਲਿਆਂ ਦਾ ਜਿਹੜਾ ਵਾ ਰਾਸ ਬਣਿਆ ਰਹਿੰਦਾ। ਫਿਰ ਇਸ ਕਰਕੇ ਮੇਰੇ ਤੋਂ ਪਹਿਲਾਂ ਮੇਰੇ ਵੀਰ ਜੀ ਅਨੰਦਪੁਰ ਸਾਹਿਬ ਦਾ ਇਤਿਹਾਸ ਸੁਣਾ ਰਹੇ ਆ, ਇਸ ਕਰਕੇ ਮੈਂ 94 ਕਲੀਆਂ ਅਨੰਦਪੁਰ ਸਾਹਿਬ ਤੋਂ ਸ਼ੁਰੂ ਕਰਨਾ ਹੈ। ਮੈਂ ਆਪਦੀ ਸੇਵਾ ਵਿੱਚ ਇਤਿਹਾਸ ਅਨੰਦਪੁਰ ਸਾਹਿਬ ਦਾ ਲੈ ਕੇ ਚੱਲਿਆ। ਇੱਕ ਮੈਂ ਆਪ ਜੀ ਨੂੰ ਬੇਨਤੀ ਕਰ ਦੇਵਾਂ, ਮੈਂ ਅੱਜ ਤੱਕ ਨਾ ਤੇ ਕਦੀ ਇਤਿਹਾਸ 'ਚ ਅਰਦਾਸ ਕੀਤੀ ਆ ਤੇ ਨਾ ਹੀ ਕਰਨ ਨੂੰ ਮੇਰਾ ਦਿਲ ਕਰਦਾ, ਕਿਉਂਕਿ ਉਹ ਗੁਰੂ ਪਾਤਸ਼ਾਹ ਸਾਰੇ ਕੁਝ ਜਾਣਦੇ ਆ। ਮੈਂ ਇੱਕ ਪ੍ਰਮਾਣ ਦੇ ਕੇ ਫਿਰ ਜਦੋਂ ਇਤਿਹਾਸ ਸ਼ੁਰੂ ਕਰ ਲਿਆ, ਉਹਦੇ ਵਿੱਚ ਬਚਨ ਨਹੀਂ ਕੋਈ ਕਰਨਾ। ਪ੍ਰਮਾਣ ਇਹ ਹੈ ਭਾਈ, ਕਹਿੰਦੇ ਇੱਕ ਵਾਰੀ ਕੋਈ ਅੰਨਾ ਬੰਦਾ ਮੱਥਾ ਟੇਕਣ ਆ ਗਿਆ ਸਤਿਗੁਰਾਂ ਨੂੰ, ਤੇ ਜਦੋਂ ਉੱਥੇ ਆਣ ਕੇ ਖਲੋ ਕੇ ਉਹਨੇ ਮੱਥਾ ਟੇਕ ਲਿਆ
ਤੇ ਸਾਰੇ ਤੇ ਬੰਦੇ ਗੁਰਸਿੱਖ ਬੈਠੇ ਹੁੰਦੇ ਆ, ਕਈ ਬੰਦੇ ਤਰਕਵਾਦੀ ਵੀ ਹੁੰਦੇ ਆ। ਜਿੱਥੇ ਸਾਰੇ ਚੰਗੇ ਬੈਠੇ ਉਹਨਾਂ 'ਚ ਇੱਕ ਅੱਧਾ ਮਾੜਾ ਵੀ ਹੁੰਦਾ ਹੀ ਹੈ। ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਕਿਸੇ ਤਰਕਵਾਦੀ ਨੇ ਪੁੱਛ ਲਿਆ, ਉਹ ਇਹ ਤੇ ਅੰਨਾ, ਇਹਨੂੰ ਤੇ ਪਤਾ ਹੀ ਕੱਖ ਨਹੀਂ, ਸਤਿਗੁਰਾਂ ਦਾ ਪ੍ਰਕਾਸ਼ ਕਿੱਥੇ ਹੈ, ਨਮਸਕਾਰ ਕਰਨੀ ਕਿੱਧਰ ਨੂੰ ਆ, ਸਤਿਗੁਰੂ ਬੈਠੇ ਕਿੱਧਰ ਆ, ਇਹਨੂੰ ਤੇ ਕੱਖ ਵੀ ਨਹੀਂ ਪਤਾ। ਤੇ ਇਹ ਆਣ ਕੇ ਮੱਥਾ ਟੇਕਣ ਡਿਆ, ਇਹਨੂੰ ਪਤਾ ਵੀ ਕੁਝ ਲੱਗਾ ਕਿ ਨਹੀਂ। ਜਦੋਂ ਉਹਨੂੰ ਪੁੱਛਿਆ ਨਾ ਵੀ ਤੂੰ ਤੇ ਅੰਨਾ, ਤੈਨੂੰ ਕੀ ਦਿਖਿਆ, ਉਹ ਕਹਿੰਦਾ ਇਹੋ ਹੀ ਤੇ ਗੱਲ ਹੈ ਵੀ ਮੈਂ ਹੀ ਅੰਨਾ ਵਾ, ਜਿਹੜਾ ਸਾਹਮਣੇ ਬੈਠਾ ਉਹਨੂੰ ਤੇ ਪਤਾ ਨਾ ਵੀ ਮੈਂ ਆਇਆ, ਪਰ ਮੈਨੂੰ ਹੀ ਨਹੀਂ ਪਤਾ ਵੀ ਉਹ ਕਿੱਥੇ ਬੈਠਾ ਹੈ, ਪਰ ਉਹਨੂੰ ਤੇ ਦਿਖ ਗਿਆ ਨਾ ਵੀ ਜਦੋਂ ਮੈਂ ਆਇਆ। ਜੇ ਉਹਨੇ ਮੈਨੂੰ ਵੇਖ ਲਿਆ ਤਾਂ ਕਮੀਆਂ ਛੱਡੇਗਾ ਕੋਈ? ਆਹ ਭਰੋਸੇ ਦੀ ਗੱਲ। ਫਿਰ ਇਹ ਗੱਲ ਯਾਦ ਰੱਖ ਕੇ ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਇਤਿਹਾਸ ਨੂੰ ਭੇਟ ਦੇਣੀ ਆ ਉਹਨਾਂ ਰੱਖ ਜਾਣੇ ਆ, ਤੇ ਜਿਨ੍ਹਾਂ ਨੇ ਅਰਦਾਸ ਕਰਾਉਣੀ ਹੈ ਮਾਇਆ ਇੱਥੇ ਰੱਖ ਦਿਓ ਤੇ 10 ਮੇਰੇ ਪਿਤਾ ਜੀ ਨੂੰ ਦਿਓ, ਜੇ ਨਾ ਪੂਰਾ ਹੋਏ ਤੇ ਮੈਨੂੰ ਕਹਿ ਦਿਓ, ਗੁਰੂ ਪੂਰਾ ਕਰਦਾ ਹੀ ਕਰਦਾ। ਇਹ ਤੁਹਾਡੇ ਨਾਲ ਮੇਰਾ ਰਿਹਾ ਵਾਅਦਾ। ਹੁਣ ਮੈਂ ਚੱਲਦਾ ਆਪਣੇ ਇਤਿਹਾਸ ਤੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ 29 ਸਾਲ ਰਹੇ ਆ ਆਨੰਦਪੁਰ ਸਾਹਿਬ ਦੀ ਧਰਤੀ ਤੇ। ਇਹ ਗੱਲ ਇੱਦਾਂ ਵੀ ਸਤਿਗੁਰੂ ਪਾਤਸ਼ਾਹ ਦੀ ਉਮਰ ਸੀ 13 ਵਰ੍ਹਿਆਂ ਦੀ। 13 ਸਾਲ ਦਾ ਬੱਚਾ ਕਿੱਡਾ ਕੁ ਹੁੰਦਾ ਹੈ, ਐਡੀ ਉਮਰ ਸੀ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਦੀ। ਸਤਿਗੁਰਾਂ ਨੇ ਉਦੋਂ ਤੋਂ ਹੀ ਨਗਾਰੇ ਮੜ ਲਏ, ਉਦੋਂ ਤੋਂ ਹੀ ਫੌਜਾਂ ਬਣਨ ਲੱਗ ਪਈਆਂ, ਉਦੋਂ ਤੋਂ ਹੀ ਸਾਰੇ ਪਾਸੇ ਜੈ ਜੈਕਾਰ ਹੋਣ ਲੱਗ ਪਈ। ਤੇ ਜਦੋਂ ਨਗਾਰੇ ਤੇ ਵੱਜੀਆਂ ਨਾ ਚੋਟਾਂ ਤੇ ਪਹਾੜੀਏ ਗੂੰਜ ਗਏ, ਪਹਾੜੀਏ ਕੰਬੇ। ਤੇ ਭੀਮ ਚੰਦ ਨੇ ਆਪ ਜੀ ਨੇ ਸੁਣਿਆ ਨਾ, ਉਹਨੇ ਆਪਣੇ ਵਜ਼ੀਰ ਨੂੰ ਮਾਰਨ ਵਾਸਤੇ ਹੁਕਮ ਲਾਤਾ। ਰਾਜੇ ਇਦਾਂ ਦੇ ਹੁੰਦੇ ਆ, ਜਦੋਂ ਉਹਨੇ ਸੁਣਿਆ ਨਾ ਵੀ ਨਗਾਰੇ ਚੋਟਾਂ ਮਾਰਨ ਕੌਣ ਡੇ, ਉਹਦੇ ਉਸੇ ਵਜ਼ੀਰ ਨੇ ਆਖਿਆ ਜਨਾਬ ਇਹ ਨਾਵੇਂ ਪਾਤਸ਼ਾਹ ਦਾ ਪੁੱਤਰ ਹੈ, ਜਿਹਨੇ ਫੌਜਾਂ ਵੀ ਬਣਾ ਲਈਆਂ, ਜਿਹਦੇ ਦਰਬਾਰ ਵਿੱਚ ਰੋਜ਼ ਨਵੀਆਂ ਤੋਂ ਨਵੀਆਂ ਸੰਗਤਾਂ ਆਉਂਦੀਆਂ, ਰੋਜ਼ ਨਵੇਂ ਤੋਂ ਨਵੇਂ ਯੋਧੇ ਆਉਂਦੇ ਆ। ਇਹ ਹਰ ਤਕਨੀਕ ਦੇ ਹਥਿਆਰ ਬਣਾ ਕੇ ਰੱਖਦੇ ਆ। ਇਹਨਾਂ ਦੀਆਂ ਫੌਜਾਂ ਨੇ, ਇਹ ਨਗਾਰੇ ਚੋਟਾਂ ਮਾਰਦੇ ਨੇ, ਇਹ ਘੋੜੇ ਭਜਾਉਣੇ ਆਪਣੀ ਫੌਜ ਨੂੰ ਸਿਖਾਉਂਦੇ ਨੇ, ਇਹ ਦੋਹਰੀਆਂ ਦੋਹਰੀਆਂ ਪੱਗਾਂ ਬੰਨ੍ਹਦੇ ਨੇ, ਇਹ ਤਖਤ ਲਾ ਕੇ ਬਹਿੰਦੇ ਨੇ। ਹੈ ਫਕੀਰ ਨੇ ਪਰ ਬਹਿੰਦੇ ਇੱਦਾਂ ਨੇ। ਭੀਮ ਚੰਦ ਨੇ ਆਖਿਆ ਵੀ ਫਕੀਰ ਬੰਦਾ ਕਦੀ ਤਖਤ ਵੱਲ ਨਹੀਂ ਜਾਂਦਾ, ਫਕੀਰ ਤੇ ਮੌਜ ਵਿੱਚ ਰਹਿੰਦਾ, ਮੈਂ ਵੇਖਾਂਗਾ ਵੀ ਇਹ ਕਿੱਦਾਂ ਦੇ ਨੇ। ਉਹਨੇ ਆਪਣੇ ਮੰਤਰੀ ਨੂੰ ਆਖਿਆ ਵੀ ਜਾ ਤੇ ਜਾ ਕੇ ਸਤਿਗੁਰਾਂ ਨੂੰ ਕਹਿ ਕੇ ਆ ਭਈ ਤੁਹਾਨੂੰ ਰਾਜਾ ਭੀਮ ਚੰਦ ਬਲਾਸਪੁਰ ਤੋਂ ਆਣ ਕੇ ਮਿਲਣਾ ਚਾਹੁੰਦਾ। ਉਹ ਪੰਡਤ ਆ ਗਿਆ, ਆਣ ਕੇ ਉਹਨੇ ਸਤਿਗੁਰਾਂ ਨੂੰ ਨਮਸਕਾਰ ਕੀਤੀ। ਇਹ ਉਦੋਂ ਦੀ ਘਟਨਾ ਹੈ ਜਦੋਂ ਉਹ ਪੰਡਤ ਆਇਆ ਨਾ, ਆਣ ਕੇ ਬਹਿ ਗਿਆ। ਸੱਚੇ ਪਾਤਸ਼ਾਹ ਮਹਾਰਾਜ ਤਖਤ ਤੇ ਸਜੇ ਹੋਏ ਨੇ, ਸਤਿਗੁਰਾਂ ਦੇ ਲਾਗੇ ਲਾਗੇ ਉਹਨਾਂ ਦੇ ਪਿਆਰੇ ਸਿੱਖ ਸੀ। ਤੇ ਮਹਾਰਾਜ ਨੇ 4 ਚੁਫੇਰੇ ਆਪਣਾ ਗੜਵਈ ਵੇਖਿਆ, ਆਪਣਾ ਲਾਂਗਰੀ ਵੇਖਿਆ। ਉਹਦਾ ਨਾਂ ਸੀ ਭਾਈ ਜ਼ਾਲਮ ਸਿੰਘ, ਉਹ ਉੱਥੇ ਹਾਜ਼ਰ ਨਹੀਂ ਸੀ। ਮਹਾਰਾਜ ਨੇ ਆਖਿਆ ਫੌਜੋ ਅਸੀਂ ਜਲ ਛਕਣਾ, ਕੋਈ ਜਲ ਲਿਆ ਕੇ ਦਿਓ। ਇੱਕ ਸਿੱਖ ਭੱਜਾ ਗਿਆ, ਉਹਨੇ ਜਾ ਕੇ ਲੰਗਰ ਚੋਂ ਲਿਆ ਸਰਬਲੋ ਦਾ ਬਾਟਾ, ਉਹਨੂੰ ਭਰਿਆ ਜਲ ਦੇ ਨਾਲ ਤੇ ਲਿਆ ਕੇ ਪਾਤਸ਼ਾਹ ਦੇ ਅੱਗੇ ਕਰ ਦਿੱਤਾ। ਸੱਚੇ ਪਾਤਸ਼ਾਹ ਨੇ ਜਦੋਂ ਥੱਲਿਓਂ ਬਾਟਾ ਫੜਿਆ ਤੇ ਉਹਦੇ ਹੱਥ ਬੜੇ ਨਰਮ ਸੀ। ਸਤਿਗੁਰਾਂ ਬਾਟਾ ਦੇ ਫੜ ਲਿਆ ਤੇ ਜਲ ਇੱਕ ਪਾਸੇ ਰੱਖ ਲਿਆ ਤੇ ਪੁੱਛਣ ਲੱਗੇ ਗੁਰਮੁਖਾ ਤੇਰੇ ਤੇ ਹੱਥ ਹੀ ਬੜੇ ਨਰਮ ਆ। ਉਹ ਕਹਿੰਦਾ ਹਾਂ ਮਹਾਰਾਜ, ਮੇਰੇ ਹੁਣ ਤੱਕ ਜਿੰਨੀ ਉਮਰ ਲੰਘੀ ਹੈ ਇੰਨੀ ਉਮਰ 'ਚ ਮੈਂ ਕੋਈ ਕੰਮ ਨਹੀਂ ਕੀਤਾ। ਮਹਾਰਾਜ ਕਹਿੰਦੇ ਕਿਉਂ? ਕਹਿੰਦਾ ਮਹਾਰਾਜ ਮੌਜ ਹੀ ਨਹੀਂ ਲੱਗੀ ਹੈ, ਵਾਧੂ ਨੌਕਰ ਵਾਧੂ ਚਾਕਰ, ਇੱਕ ਗੱਲ ਮੂੰਹ 'ਚੋਂ ਕੱਢਾਂ ਉਸੇ ਵੇਲੇ ਨਿਬੜਦੀ ਹੈ। ਮਹਾਰਾਜ ਕਹਿੰਦੇ ਤੂੰ ਵੀ ਕੁਝ ਕਰ ਲਿਆ ਕਰ। ਕਹਿੰਦਾ ਜੀ ਕਰਨ ਦੀ ਕੀ ਲੋੜ ਹੈ। ਸੱਚੇ ਪਾਤਸ਼ਾਹ ਕਹਿੰਦੇ ਠੀਕ ਆ। ਫਿਰ ਬਾਟਾ ਚੱਕਿਆ ਤੇ ਪਾਣੀ ਲੁੱਧਤਾ, ਨਾ ਛਕਿਆ। ਉਹ ਸਿੱਖ ਕਹਿੰਦਾ ਮਹਾਰਾਜ ਇਹ ਕੀ ਕੀਤਾ ਜੇ? ਸੱਚੇ ਪਾਤਸ਼ਾਹ ਕਹਿੰਦੇ ਭਾਈ ਸਿੱਖਾ, ਜੇ ਤੂੰ ਹੱਡ ਨਹੀਂ ਹਿਲਾ ਸਕਦਾ ਤੇ ਕਿਸੇ ਦਾ ਭਲਾ ਕੀ ਕਰੇਗਾ? ਤੇਰੇ ਹੱਥੋਂ ਹੀ ਜਲ ਛਕ ਲੈਂਦੇ ਜੇ ਤੂੰ ਸੇਵਾ ਕਰਦਾ ਹੁੰਦਾ ਤੇ, ਤੇਰੇ ਹੱਥੋਂ ਜਲ ਛਕ ਲੈਂਦੇ ਜੇਕਰ ਤੂੰ ਭਾਵਨਾ ਨਾਲ ਲਿਆਇਆ ਹੁੰਦੋਂ। ਤੂੰ ਤੇ ਬੜਾ ਮਾਣ ਕਰਨ ਲਿਆ ਵੀ ਮੈਂ ਕੀਤਾ ਹੀ ਕੱਖ ਨਹੀਂ। ਇੱਥੇ ਕਰਨ ਵਾਲਿਆਂ ਨੂੰ ਪਾਸ ਮਿਲਦਾ, ਜਿਹੜੇ ਨਹੀਂ ਕੱਖ ਕਰਦੇ ਉਹ ਇੱਦਾਂ ਹੀ ਰਹਿ ਜਾਂਦੇ। ਇੱਦਾਂ ਦੀਆਂ ਖੇਡਾਂ ਚੱਲ ਰਹੀਆਂ ਸੀ ਦਰਬਾਰ 'ਚ। ਉਹ ਪੰਡਤ ਨੇ ਆਣ ਕੇ ਆਖਿਆ ਸੱਚੇ ਪਾਤਸ਼ਾਹ ਤੁਹਾਨੂੰ ਭੀਮ ਚੰਦ ਮਿਲਣਾ ਚਾਹੁੰਦਾ। ਮਹਾਰਾਜ ਕਹਿੰਦੇ ਇਹ ਤੇ ਗੁਰੂ ਨਾਨਕ ਦਾ ਘਰ ਆ, ਇੱਥੇ ਜਿੱਦਾਂ ਦਾ ਕੋਈ ਮਰਜ਼ੀ ਆਵੇ, ਜਦੋਂ ਮਰਜ਼ੀ ਆਵੇ, ਲੰਗਰ ਸਾਰਿਆਂ ਲਈ ਇੱਕੋ ਜਿਹਾ ਹੈ, ਦਰਬਾਰ ਸਾਰਿਆਂ ਦੇ ਵਾਸਤੇ ਹੈ, ਕੋਈ ਜਦੋਂ ਮਰਜ਼ੀ ਆਵੇ, ਜੀ ਆਇਆਂ ਨੂੰ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈ। ਭੀਮ ਚੰਦ ਦਾ ਜਦੋਂ ਸੁਨੇਹਾ ਸਤਿਗੁਰਾਂ ਸੁਣ ਲਿਆ ਤੇ ਪੰਡਤ ਨੇ ਸਤਿਗੁਰਾਂ ਦਾ ਸੁਨੇਹਾ ਸੁਣ ਲਿਆ, ਉਹਨੇ ਉੱਦਾਂ ਹੀ ਆ ਕੇ ਭੀਮ ਚੰਦ ਨੂੰ ਦੱਸਤਾ। ਭੀਮ ਚੰਦ ਨੇ ਸੋਚਿਆ ਵੀ ਮੈਂ ਰਾਜਾ ਵਾਂ, ਸੱਚੇ ਪਾਤਸ਼ਾਹ ਨੇ ਤਾਂ ਇੱਦਾਂ ਕਿਹਾ ਹੋਊਗਾ। ਉਹਨੇ ਫਿਰ ਇੱਕ ਦਿਨ ਮੁਕਰਰ ਕੀਤਾ ਵੀ ਇਸ ਦਿਨ ਮੈਂ ਜਾਣਾ 10ਵੇਂ ਪਾਤਸ਼ਾਹ ਨੂੰ ਮਿਲਣਾ। ਉਹਨੇ ਉਹ ਦਿਨ ਪੂਰਾ ਕਰ ਲਿਆ। ਉਸ ਦਿਨ ਜਦੋਂ ਚੜ੍ਹਿਆ, ਉਹ ਦਿਨ ਵਾਲੇ ਟਾਈਮ ਵਿੱਚ ਉਹਨੇ ਟੌਰਾਂ ਕੱਢਣ ਦੀ ਹੱਦ ਹੀ ਪਾਰ ਕਰ ਦਿੱਤੀ। ਇੱਕ ਮੈਂ ਵਿਚਾਰ ਤੁਹਾਨੂੰ ਆਪਣੇ ਭਾਈ ਪਿਤਾ ਵੀਰ ਕਹਿਣ ਦੇ ਨਾਤੇ ਤੇ ਸਾਂਝੀ ਕਰਦਾ। ਭਾਈ ਅੱਜ ਕੱਲ੍ਹ ਅਸੀਂ ਪੱਗਾਂ ਬੰਨ੍ਹਦੇ ਹਾਂ, ਦਸਤਾਰਾਂ ਸਜਾਉਂਦੇ ਹਾਂ, ਦਮਾਲੇ ਸਜਾਉਂਦੇ ਹਾਂ। ਮੈਂ ਕਹਿੰਦਾ ਲੱਖਾਂ ਵਿੱਚੋਂ ਕੋਈ ਟਾਵਾਂ ਹੀ ਬੰਦਾ ਹੋਏਗਾ ਜਿਹੜਾ ਦਮਾਲਾ ਸਜਾ ਕੇ ਇਹ ਗੱਲ ਕਹੇ ਕਿ ਅੱਜ ਮੇਰਾ ਪਿਤਾ ਖੁਸ਼ ਹੋ ਜਾਣਾ ਕਿਉਂਕਿ ਮੈਂ ਉਹਦੀ ਦਿੱਤੀ ਦਾਤ ਸਜਾਈ। ਬਹੁਤ ਘੱਟ ਨੇ ਜਿਹੜੇ ਆਹ ਕਹਿੰਦੇ ਨੇ।
ਉਹ ਇੱਕ ਦੂਜੇ ਨੂੰ ਪੁੱਛਦੇ, ਵੇਖੀ ਜਿਹੜਾ ਲੜ ਸੈਟ ਆ ਨਾ, ਕੋਈ ਕਹੇਗਾ ਤਾਂ ਨਹੀਂ ਨਾ ਟੇਢੀ ਆ ਜਾਂ ਇੱਧਰ ਨੂੰ ਜਾਂ ਉੱਧਰ ਨੂੰ। ਆਪਾਂ ਇੱਦਾਂ ਦੀਆਂ ਪੱਗਾਂ ਬਣਦੇ ਦੁਨੀਆ ਨੂੰ ਵਿਖਾਉਣ ਵਾਸਤੇ, ਤੇ ਦੁਨੀਆ ਦੇ ਦਾਤਰੀ ਦੇ ਇੱਕ ਪਾਸੇ ਦੰਦੇ, ਦੁਨੀਆ ਦੇ ਦੋਵੇਂ ਪਾਸਿਓਂ। ਦੁਨੀਆ ਕਿਤੇ ਟਿਕਣ ਦਿੰਦੀ ਹੈ? ਇਹ ਤੇ ਆਪਣੀਆਂ ਆਪਣੀਆਂ ਸੋਚਾਂ। ਭੀਮ ਚੰਦ ਨੇ ਉਸ ਦਿਨ ਟੌਰ ਕੱਢਣ ਦੀਆਂ ਸਾਰੀਆਂ ਹੱਦਾਂ ਲੰਘਿਆ। ਉਹਨੇ ਬੜਾ ਸੋਹਣਾ ਸਿਰ ਤੇ ਪੱਗ ਬੱਧੀ, ਤਿੱਲੇਦਾਰ ਉਹਨੇ ਜੁੱਤੀ ਪਾਈ, ਹੀਰਿਆਂ ਜੜੀ ਉਹਨੇ ਕਲਗੀ ਲਾਈ, ਸੋਹਣੀ ਉਹਨੇ ਪਹਿਸ਼ਾਕ ਪਾ ਲਈ, ਗਲ ਵਿੱਚ ਮੋਤੀਆਂ ਦੀ ਮਾਲਾ ਪਾ ਲਈ। ਕਹਿਣ ਦੀ ਗੱਲ ਕਹੀ ਵੀ ਉਹਨੇ ਸਾਰਾ ਹੱਦ ਬੰਨਾ ਤੋੜ ਦਿੱਤਾ ਟੌਰ ਕੱਢਣ ਦਾ। ਜਦੋਂ ਟੌਰ ਕੱਢ ਕੇ ਉਹਨੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖਿਆ ਤੇ ਹੰਕਾਰ ਆ ਗਿਆ। ਹੰਕਾਰ ਆਉਂਦਿਆਂ ਕਿਤੇ ਟਾਈਮ ਥੋੜ੍ਹੀ ਲੱਗਦਾ, ਇਹ ਤੇ ਇੱਕ ਪਲ ਦੀ ਖੇਡ ਆ ਸਾਰੀ। ਪਰ ਸਤਿਗੁਰੂ ਕਹਿੰਦੇ ਹਰ ਜਿਉ ਹੰਕਾਰ ਨਾ ਭਾਵਾ ਹੀ ਵੇਦ ਕੂਕ ਸੁਣਾਵੇ। ਇੱਥੇ ਹੰਕਾਰ ਨੂੰ ਥਾਂ ਨਹੀਂ ਜੇ। ਭੀਮ ਚੰਦ ਪੂਰਾ ਹੰਕਾਰੀ ਹੋ ਗਿਆ। ਉਹ ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖ ਕੇ ਕਹਿੰਦਾ, ਓਏ ਭੀਮ ਚੰਦਾ, ਅੱਜ ਜਿੰਨਾ ਸੋਹਣਾ ਤੂੰ ਲੱਗਣ ਡਿਆ ਨਾ, ਕਿਤੇ ਇੰਨੀ ਟੌਰ ਕੱਢ ਕੇ ਰੰਗ ਜੇ ਦੇ ਦਰਬਾਰ 'ਚ ਚਲਿਆ ਜਾਵੇ, ਉਹਨੇ ਤੈਨੂੰ ਉੱਠ ਕੇ ਸ਼ਾਬਾਸ਼ ਦੇਣੀ ਆ ਵੀ ਤੂੰ ਟੌਰ ਕੱਢਣ ਦੀਆਂ ਹੱਦਾਂ ਹੀ ਲੰਘਿਆ, ਇੰਨਾ ਤੂੰ ਸੋਹਣਾ ਲੱਗਣ ਡਿਆ। ਉਹਦੇ ਮਨ 'ਚ ਗੱਲ ਇਹ ਆਈ ਵੀ ਆਪਾਂ ਜਾਣਾ ਫਕੀਰਾਂ ਦੇ ਦਰ। ਜਦੋਂ ਮੈਂ ਉੱਥੇ ਜਾਵਾਂਗਾ, ਉਹ 62 ਵਰਿਆਂ ਦਾ ਸੀ, ਉਹਦੀ ਉਮਰ 62 ਸਾਲ ਹੈ, ਸਤਿਗੁਰਾਂ ਦੀ ਉਮਰ 13 ਸਾਲ ਹੈ। ਉਹ ਕਹਿੰਦਾ ਮੈਂ ਜਾਵਾਂਗਾ, ਉਹ ਤੇ ਬੱਚਾ ਜਿਹਾ ਹੁਣ, ਮੇਰੀ ਟੌਰ, ਮੇਰੇ ਨਾਲ ਮੰਤਰੀ ਸੰਤਰੀ, ਮੇਰੀਆਂ ਫੌਜਾਂ, ਮੇਰਾ ਐਨ ਰੰਗ ਢੰਗ ਵੇਖ ਕੇ ਜਦੋਂ ਮੈਂ ਉਹਦੇ ਸਾਹਮਣੇ ਗਿਆ, ਉਹ ਉੱਠ ਕੇ ਮੈਨੂੰ ਮੱਥਾ ਟੇਕਣਗੇ। ਐਦਾਂ ਦੀ ਉਹਨੇ ਮਨ 'ਚ ਗੱਲ ਬਣਾ ਲਈ। ਤੇ ਜਦੋਂ ਤਿਆਰ ਹੋ ਗਿਆ, ਇਹ ਚੱਲਿਆ ਬਿਲਾਸਪੁਰੋਂ, ਚੜ੍ਹਿਆ ਰਸਤੇ, ਇਹ ਮੰਜ਼ਲਾਂ ਨੂੰ ਮਾਰਦਾ ਹੋਇਆ ਆਨੰਦਾਂ ਦੀ ਪੁਰੀ ਤੇ ਆ ਗਿਆ। ਜਦੋਂ ਪਹੁੰਚਿਆ ਦਰਬਾਰ ਦੇ ਲਾਗੇ, ਉਤਰਿਆ ਆਪਣੇ ਰਸਤੇ ਥੱਲੇ, ਇਹਨੇ 4 ਚੁਫੇਰੇ ਨਜ਼ਰ ਮਾਰੀ ਅਨੰਦਪੁਰ ਸਾਹਿਬ ਦੇ ਵੱਲ। ਇਹਨੇ ਵੇਖਿਆ ਸਤਿਗੁਰਾਂ ਦਾ ਅਸਤਬਲ ਘੋੜਿਆਂ ਵਾਲਾ, ਉਹਦੇ ਵਿੱਚ ਚੜ੍ਹਦੀ ਤੋਂ ਚੜ੍ਹਦੀ ਨਸਲ ਦੇ ਘੋੜੇ ਸੀ। ਉਹਨਾਂ ਵਿੱਚੋਂ ਇੱਕ ਘੋੜਾ ਸੀ ਦਲ ਸ਼ਿੰਗਾਰ ਘੋੜਾ, ਜਿਹਨੂੰ ਭਾਈ ਕਪੂਰ ਸਿੰਘ ਬਰਾੜ ਉਹਨਾਂ ਨੇ ਭੇਟ ਕੀਤਾ ਸੀ। ਇੱਕ ਦਲ ਸ਼ਿੰਗਾਰ ਘੋੜਾ ਜਿਹਨੂੰ ਚੜ੍ਹਤ ਸਿੰਘ ਬਰਾੜ ਨੇ ਪੇਸ਼ ਕੀਤਾ ਸੀ। ਇਹ ਘੋੜੇ ਅਸਤਬਲ ਵਿੱਚ ਐਨ ਸ਼ੋਭਾ ਪਾ ਰਹੇ ਸੀ। ਜਦੋਂ ਇਹ ਥੋੜਾ ਗਾਂਹ ਵਧਿਆ, ਅੱਗੇ ਇਹਨੂੰ ਹਾਥੀਆਂ ਦਾ ਅਸਤਬਲ ਦਿਖਿਆ। ਉਹਦੇ ਵਿੱਚ ਕਈ ਹਾਥੀ ਰੰਗ ਬਿਰੰਗੀਆਂ ਨਕਲਾਂ ਕਰਦੇ। ਉਹਨਾਂ ਵਿੱਚੋਂ ਇੱਕ ਹਾਥੀ ਇਹੋ ਜਿਹਾ ਸੀ ਜਿਹਦੇ ਲਾਗੇ ਸਿੱਖ ਖਲੋਤੇ ਸੀ। ਯਾਦ ਰੱਖੋ, ਇਹ ਹਾਥੀ ਸਤਿਗੁਰਾਂ ਨੇ ਸਿਰਫ ਇੱਕ ਦਿਨ ਬੰਨਿਆ ਸੀ ਜਦੋਂ ਅਨੰਦਪੁਰ ਆਇਆ। ਮੁੜ ਕੇ ਜਿੰਨਾ ਚਿਰ ਉਹ ਜਿੰਦਾ ਰਿਹਾ, ਖੁੱਲ੍ਹਾ ਹੀ ਫਿਰਦਾ ਰਿਹਾ। ਉਹ ਜਦੋਂ ਹਾਥੀ ਬਾਜ਼ਾਰਾਂ 'ਚ ਵੜ ਜਾਂਦਾ ਸੀ, ਕਿਸੇ ਦੀ ਮਠਿਆਈ ਖਾ ਜਾਣੀ, ਕਿਸੇ ਦੇ ਲੱਡੂ, ਉਹਨਾਂ ਆਣ ਕੇ ਮਹਾਰਾਜ ਨੂੰ ਲਾਉਣੀ ਸ਼ਿਕਾਇਤ। ਮਹਾਰਾਜ ਨੇ ਕਹਿਣਾ, ਇਹਨੂੰ ਜੋ ਕਰਦਾ ਕਰਨ ਦਿਓ, ਹਰਜਾਨਾ ਅਸੀਂ ਭਰਾਂਗੇ। ਐਡੇ ਪਿਆਰ ਨਾਲ ਹਾਥੀ ਰੱਖਿਆ ਸੀ। ਉਹ ਹਾਥੀ ਦੇ ਗੁਣ ਸੀ, ਉਹ ਸਤਿਗੁਰਾਂ ਨੂੰ ਚੌਰ ਕਰਦਾ ਹੈ, ਸਤਿਗੁਰਾਂ ਨੂੰ ਜੋੜਾ ਪਵਾਉਂਦਾ ਹੈ, ਸੱਚੇ ਪਾਤਸ਼ਾਹ ਦਾ ਪਹਿਰਾ ਦਿੰਦਾ ਹੈ, ਹਰ ਗੱਲ ਉਹ ਸਮਝਦਾ। ਤੇ ਇੱਕ ਵੱਡੀ ਗੱਲ, ਜਦੋਂ ਮਹਾਰਾਜ ਕਮਾਨ 'ਚੋਂ ਤੀਰ ਛੱਡਦੇ, ਜਿੱਥੇ ਜਾ ਕੇ ਉਹਦੀਆਂ ਅੱਖਾਂ ਸਾਹਮਣੇ ਡਿੱਗਦਾ, ਉਹ ਚੁੱਕ ਕੇ ਲੈ ਆਉਂਦਾ ਸੀ। ਐਡਾ ਸਿਆਣਾ ਹਾਥੀ ਸੀ। ਉਹ ਹਾਥੀ ਦਾ ਨਾਂ ਸੀ ਪ੍ਰਸਾਦੀ ਹਾਥੀ। ਜਦੋਂ ਭੀਮ ਚੰਦ ਨੇ ਇਹ ਵੇਖਿਆ, ਐਦਾਂ ਦੇ ਹਾਥੀ ਉਹਨੇ ਕਦੀ ਪਹਿਲਾਂ ਨਹੀਂ ਸਨ ਵੇਖੇ। ਜਦੋਂ ਵਹਿੰਦਾ ਵਹੁੰਦਾ ਦਰਬਾਰ ਦੇ ਲਾਗੇ ਆ ਗਿਆ, ਐਦਾਂ ਮੇਰੇ ਪਾਤਸ਼ਾਹ ਦਾ ਦਰਬਾਰ ਸਜਿਆ। ਜਦੋਂ ਆਇਆ ਨਾ ਦਿਉੜੀ ਤੇ, ਉਹਨੇ ਫਿਰ ਸੱਜੇ ਤੋਂ ਲੈ ਕੇ ਖੱਬੇ ਤੱਕ ਸਾਰਾ ਦੀਵਾਨ ਵੇਖਿਆ। ਉਹਨੇ ਵੇਖਿਆ ਸੱਜੇ ਪਾਸੇ ਉਹ ਯੋਧੇ ਬੈਠੇ ਹੈ, ਜਿਨ੍ਹਾਂ ਦੇ ਦਮਾਲਿਆਂ ਦੇ ਚੱਕਰ 3-3 4-4, ਜਿਨ੍ਹਾਂ ਦੇ 4-4 5-5 ਬਾਹਾਂ ਦੇ ਕੜੇ, ਜੇ ਕਿਤੇ ਉਹ ਬਾਂਹ ਹਿਲਾਉਣ ਤੇ ਟਨਕਾਰਾਂ ਪੈਂਦੀਆਂ ਨੇ। ਉਹਨਾਂ ਦੇ ਚਮਕਦੇ ਮੱਥੇ, ਉਹਨਾਂ ਦੇ ਭਾਖਦੇ ਨੇਤਰ, ਉਹਨਾਂ ਦੀਆਂ ਹਸੂ ਕਰਦੀਆਂ ਗੱਲਾਂ, ਉਹਨਾਂ ਦੇ ਤੀਰਾਂ ਨਾਲ ਭੱਥੇ ਭਰੇ ਪਏ, ਤੇ ਉਹਨਾਂ ਦੇ ਦਮਾਲਿਆਂ ਦੀ ਚੱਕਰ ਲਿਸ਼ਕੋਰਾ ਮਾਰਦੇ ਆ। ਉਹਨਾਂ ਦੇ ਗਾਤਰੇ ਤਲਵਾਰਾਂ ਨੇ। ਉਹ ਐਨ ਆਨੰਦ 'ਚ ਬਹਿ ਕੇ ਤੇ ਵੀਰ ਰਸਮਈ ਬਾਣੀ ਪੜ੍ਹ ਰਹੇ। ਐਦਾਂ ਦੀ ਚੀਜ਼ ਉਹਨੇ ਪਹਿਲੀ ਵਾਰ ਵੇਖੀ। ਜਦੋਂ ਉਹਨੇ ਵੇਖਿਆ ਨਾ, ਖੱਬੇ ਪਾਸੇ ਐਨ ਗੋਲ ਦਮਾਲੇ, ਸਾਦੇ ਪਹਿਰੇ, ਸਾਦੇ ਵਸਤਰ, ਤੇ ਐਦਾਂ ਲੱਗਦਾ ਜਿੱਦਾਂ ਇੰਦਰਪੁਰੀ ਦੇ ਸਾਰੇ ਦੇਵਤੇ ਆਣ ਕੇ ਤੇ ਇੱਥੇ ਹੀ ਬਹਿ ਗਏ ਹੋਣ। ਉਹਨਾਂ ਦੇ ਸਮਾਧੀਆਂ ਲੱਗੀਆਂ ਪਈਆਂ। ਕਿਸੇ ਨੂੰ ਟਾਈਮ ਦਾ ਹੀ ਚੇਤਾ ਨਹੀਂ ਵੀ ਕਿੰਨਾ ਰਹਿ ਗਿਆ ਤੇ ਕਿੰਨਾ ਲੰਘ ਗਿਆ। ਇੰਨੀ ਲਿਵ ਲੱਗੀ ਹੋਈ ਹੈ। ਸਾਰੇ ਐਨ ਸਮਾਧੀਆਂ ਲਾ ਕੇ ਬਾਣੀ ਪੜ੍ਹਨ ਡਏ ਨੇ। ਉਹਨੇ ਇਹ ਨਜ਼ਾਰਾ ਕਦੀ ਨਹੀਂ ਵੇਖਿਆ। ਇਹ ਬੋਲ ਦੇਣੀ ਅਲੱਗ ਗੱਲ ਹੈ, ਇਹਨੂੰ ਸਮਝੀਏ ਭਈ ਜਿੱਥੇ ਸੂਰਮੇ ਬਹਿੰਦੇ ਨੇ, ਉੱਥੇ ਮਾਲਾ ਫੇਰਨ ਵਾਲੇ ਨਜ਼ਰ ਵੀ ਨਹੀਂ ਆਉਂਦੇ, ਤੇ ਜਿੱਥੇ ਮਾਲਾ ਫੇਰਨ ਵਾਲੇ ਰਹਿੰਦੇ ਨੇ ਸੂਰਮੇ, ਉੱਥੇ ਨਹੀਂ ਜਾਂਦੇ। ਉਹਨੇ ਇਹ ਚੀਜ਼ ਪਹਿਲੀ ਵਾਰ ਵੇਖੀ ਭਈ ਲੜਨ ਵਾਲੇ ਵੀ ਇੱਕੋ ਹੀ ਥਾਂ ਬੈਠੇ ਆ, ਤੇ ਜਿਹੜੇ ਸਹਿਜ ਧਾਰੀ ਉਹ ਵੀ ਇੱਕੋ ਹੀ ਪਾਸੇ ਬੈਠੇ। ਕਮਾਲ ਦੀ ਗੱਲ ਸੀ। ਉਹ ਦਰਬਾਰ ਤੇ ਉਹਦਾ ਵੀ ਸੀ, ਦਰਬਾਰ ਤੇ ਔਰੰਗਜ਼ੇਬ ਦਾ ਵੀ ਸੀ, ਪਰ ਉਹਦੇ ਦਰਬਾਰ ਵਿੱਚ ਸਾਰੇ ਇਦਾਂ ਨਹੀਂ ਸਨ ਬਹਿੰਦੇ। ਸਭ ਤੋਂ ਵੱਡੇ ਰਾਜਾ, ਉਦੋਂ ਥੱਲੇ ਉਹਦਾ ਵਜ਼ੀਰ, ਫਿਰ ਮੰਤਰੀ, ਫਿਰ ਸੰਤਰੀ, ਉਹਦੇ ਮੁਤਾਬਕ ਦੁਨੀਆ ਬਹਿੰਦੀ ਸੀ।
पर यह केवल गुरु नानक साहब का ही घर है जिथे सारिਆਂ ਨੂੰ बराबरी है ते गुरु की गोदी च ਉਹਦਾ वजीर ही बहिंदा है। बाकी सारे सन्मान इकट्ठे बहिंदे है। ये गुरु नानक साहब की बख्शिश है। ਜਦੋਂ ਭੀਮ ਚੰਦ ਨੇ ਸਾਰਾ ਕੁਝ ਵੇਖ ਲਿਆ ਇਹਦੇ ਮਨ ਚੋਂ ਗੱਲਾਂ ਹੀ ਮੁੱਕ ਗਈਆਂ, ਇਹਦੇ ਖਿਆਲ ਹੀ ਭੁੱਲ ਗਏ ਵੀ ਇਹ ਵੀ ਕੋਈ ਹੰਕਾਰ ਲੈ ਕੇ ਆਇਆ ਸੀ। ਜਿਉਂ-ਜਿਉਂ ਸਤਿਗੁਰਾਂ ਦੇ ਵੱਲ ਤੁਰਿਆ ਹੁੰਦਾ ਤਿਉਂ-ਤਿਉਂ ਸਤਿਗੁਰਾਂ ਦੇ ਦਰਸ਼ਨ ਪਿਆ ਕਰਦਾ। ਜਦੋਂ ਲਾਗੇ ਜੇ ਆ ਗਿਆ ਨਾ ਇਹਨੇ ਤਾਂ ਨੂੰ ਝਾਤ ਮਾਰੀ ਜਿੱਦਾਂ ਇਹ ਚੰਦੋਆ ਸਾਹਿਬ ਸਜਿਆ ਹੋਇਆ ਨਾ ਐਦਾਂ ਦਾ ਸਤਿਗੁਰਾਂ ਦੇ ਸੀਸ ਤੇ ਚੰਦੋਆ ਝੁੱਲ ਰਿਹਾ। ਉਹਨੂੰ ਸੋਨੇ ਦੀਆਂ ਤਾਰਾਂ ਦੀ ਕਢਾਈ ਹੋਈ ਪਈ, ਐਨ ਸੋਹਣੀ ਕਿਸੇ ਨੇ ਕਾਰਾਗਰੀ ਕੀਤੀ ਉਹ ਚੰਦੋਏ ਤੇ। ਉਹ ਸੀ ਪਸ਼ਮੀਨੇ ਦੀ ਚਾਂਦਨੀ। ਜਦੋਂ ਉਹਨੇ ਫਿਰ ਥੱਲੇ ਨੂੰ ਵੇਖਿਆ ਸਤਿਗੁਰਾਂ ਦੇ ਕੋਲ ਇੱਕ ਚੰਦਨ ਦੀ ਚੌਂਕੀ ਪਈ ਹੈ ਜਿਹਦੇ ਇੱਕ ਬਟਨ ਨੱਪਣ ਨਾਲ ਉੱਤੇ ਹਾਥੀ ਦੰਦ ਦੀਆਂ ਬਣਾਈਆਂ ਹੋਈਆਂ ਪੁਤਲੀਆਂ ਸ਼ਤਰੰਜ ਖੇਡਦੀਆਂ। ਇਹ ਉਹਨੇ ਅਜਬ ਨਜ਼ਾਰਾ ਵੇਖਿਆ। ਸਤਿਗੁਰਾਂ ਦੇ ਕੋਲ ਉਹਨੇ ਇੱਕ ਸ਼ਾਸਤਰ ਵੇਖਿਆ ਜਿਹੜਾ 5 ਕਲਾ ਸ਼ਾਸਤਰ ਸੀ। ਸ਼ਾਸਤਰ ਤੇ ਇੱਕ ਪਰ ਬਾਣੋ 5 ਤਰੀਕਿਆਂ ਨਾਲ ਜਾਂਦਾ ਸੀ। ਇਹੋ ਜਿਹੀ ਨੇ ਕਾਬਲੀ ਭਰੀ ਚੀਜ਼ ਵੇਖੀ। ਜਦੋਂ ਉਹਨੇ ਸਤਿਗੁਰਾਂ ਦੇ ਆਸੇ ਪਾਸੇ ਵੇਖਿਆ ਇੱਕ ਪਾਸੇ ਉਹ ਨਗਾਰਾ ਜਿਹਦੇ ਤੇ ਫੌਜਾਂ ਰੋਜ਼ ਆਣ ਕੇ ਚੋਟਾਂ ਮਾਰਦੀਆਂ, ਦੂਜੇ ਪਾਸੇ ਉਹ ਪਹਿਰੇਦਾਰ ਜਿਹੜਾ ਵਰਸ਼ਾ ਲੈ ਕੇ ਖਲੋਤਾ ਤੇ ਸਤਿਗੁਰਾਂ ਦੀ ਹਜ਼ੂਰੀ 'ਚ ਚੌਰ ਵਰਦਾਰ ਬੜੇ ਪਿਆਰ ਨਾਲ ਚੌਰ ਕਰ ਰਿਹਾ। ਜਦੋਂ ਸਤਿਗੁਰਾਂ ਦੇ ਲਾਗੇ ਜੇ ਆ ਗਿਆ ਉਹਨੇ ਤੱਕਿਆ ਸਤਿਗੁਰਾਂ ਦੇ ਚਿਹਰੇ ਵੱਲ। ਜਦੋਂ ਉਹਦਾ ਧਿਆਨ ਪਿਆ ਨਾ ਮਹਾਰਾਜ ਦੇ ਦਮਾਲੇ ਵੱਲ ਤੇ ਸਤਿਗੁਰਾਂ ਦੇ ਸੀਸ ਤੇ ਝਿਲਮਿਲ ਕਰਦੀ ਕਲਗੀ। ਯਾਦ ਰੱਖੀਏ ਜਿਹੜੇ ਲੋਕ ਇਤਿਹਾਸ ਦੇ ਪ੍ਰੇਮੀ ਹੈ ਉਹਨਾਂ ਦੀ ਪਕੜ 'ਚ ਇਹ ਗੱਲ ਬੜੀ ਚੰਗੀ ਤਰ੍ਹਾਂ ਆ ਜਾਣੀ ਹੈ। ਦੁਨੀਆ ਦੀਆਂ ਬੜੀਆਂ ਮਹਿੰਗੀਆਂ ਕਲਗੀਆਂ ਹੋਈਆਂ, ਬੜੇ ਰਾਜਿਆਂ ਲਾਈਆਂ, ਪਰ ਜਿਹੜੀ 10ਵੇਂ ਪਾਤਸ਼ਾਹ ਮਹਾਰਾਜ ਦੇ ਸੀਸ ਤੇ ਕਲਗੀ ਝੁਲਦੀ ਰਹੀ ਉਹਦੇ ਵਿੱਚ ਕਰੀਟ ਲੱਗਾ। ਹੋਰ ਕਿਸੇ ਕਲਗੀ ਨੂੰ ਕਰੀਟ ਨਹੀਂ ਲੱਗਾ। ਕਰੀਟ ਐਡਾ ਮਹਿੰਗਾ ਨਾਗਿਆ, ਐਡਾ ਸੁੱਚਾ ਨਾਗਿਆ ਭਾਈ ਛੇਤੀ ਕੀਤੇ ਕਿਤੋਂ ਲੱਭਦਾ ਨਹੀਂ ਤੇ ਉਹਦੀ ਕੀਮਤ ਬੜੀ ਆ। ਉਹ ਨਾਗ ਸਤਿਗੁਰਾਂ ਦੀ ਕਲਗੀ 'ਚ ਲੱਗਾ ਪਿਆ ਸੀ। ਜਦੋਂ ਉਹਨੇ ਸੱਚੇ ਪਾਤਸ਼ਾਹ ਮਹਾਰਾਜ ਦੀ ਕਲਗੀ ਵੇਖੀ, ਸੱਚੇ ਪਾਤਸ਼ਾਹ ਜੀ ਦਾ ਦਸਤਾਰਾ ਵੇਖਿਆ, ਉਹ ਫਿਰ ਵਹਿੰਦਾ ਲੱਗਾ ਸਤਿਗੁਰਾਂ ਦਾ ਸਰੂਪ ਤੱਕਣ। ਪਾਤਸ਼ਾਹ ਦੇ ਗਲ ਸੋਹਣਾ ਬਾਣਾ ਪਾਇਆ। ਸੱਚੇ ਪਾਤਸ਼ਾਹ ਮਹਾਰਾਜ ਜੀ ਵੀਰ ਆਸਣ 'ਚ ਬੈਠੇ ਆ। ਸਤਿਗੁਰਾਂ ਦੇ ਕੋਲ ਹੈ ਸੋਨੇ ਦੀ ਮੁੱਠ ਵਾਲੀ ਤਲਵਾਰ, ਕੋਲ ਭਰਿਆ ਪਿਆ ਭੱਥਾ ਤੀਰਾਂ ਦੇ ਨਾਲ। ਕਮਾਨ ਸਤਿਗੁਰਾਂ ਲਾਗੇ ਰੱਖੀ ਹੈ। ਸੱਚੇ ਪਾਤਸ਼ਾਹ ਵੀਰ ਆਸਣ ਹੋ ਕੇ ਬੈਠੇ ਆ। ਜਦੋਂ ਭੀਮ ਚੰਦ ਨੇ ਇਹ ਸਾਰਾ ਕੁਝ ਵੇਖ ਲਿਆ ਉਹ ਝੁਕਣਾ ਤੇ ਸਤਿਗੁਰਾਂ ਨੂੰ ਚਾਹੁੰਦਾ ਸੀ ਭਾਈ ਸਤਿਗੁਰੂ ਝੁਕਣਗੇ। ਪਰ ਜਦੋਂ ਉਹਨੇ ਸਾਰਾ ਕੁਝ ਵੇਖ ਲਿਆ ਇਹਦੇ ਰਾਜੇ ਮਹਾਰਾਜਾ ਨਾਲੋਂ ਵੀ ਗੱਲਾਂ ਤਾਂ ਦੀਆਂ ਚਲੇ ਗਈਆਂ ਸੀ। ਇੱਕ ਥਾਂ ਤੇ ਸਾਧੂ ਤੇ ਫੌਜੀ ਬੈਠੇ ਉਹਨੇ ਵੇਖ ਲਏ ਸੀ। ਇੱਕੋ ਹੀ ਥਾਂ ਦੇ ਵਿੱਚ ਊਚ ਨੀਚ ਭੁਲਾ ਕੇ ਸਾਰੇ ਬੈਠੇ ਉਹਨੇ ਵੇਖ ਲਏ ਸੀ। ਤੇ ਜਿਹੜਾ ਸਾਹਮਣੇ ਤਖਤ ਤੇ ਮੇਰਾ ਪਾਤਸ਼ਾਹ ਬੈਠਾ ਜਦੋਂ ਉਹਨੇ ਸਤਿਗੁਰਾਂ ਦੇ ਚਿਹਰੇ ਤੇ ਨਜ਼ਰ ਮਾਰੀ ਉਹਨੂੰ ਏਦਾਂ ਲੱਗਾ ਜਿੱਦਾਂ ਲੱਖਾਂ ਸੂਰਜਾਂ ਦਾ ਪ੍ਰਤਾਪ ਇੱਕੋ ਵਾਰੀ ਉਹਦੇ ਮੂੰਹ ਤੇ ਪੈ ਰਿਹਾ ਹੋਵੇ। ਉਹ ਸਤਿਗੁਰਾਂ ਦੇ ਚਿਹਰੇ ਦੀ ਤਾਬ ਨਾ ਝੱਲ ਸਕਿਆ। ਝੂਠੇ ਬੰਦਿਆਂ ਦੇ ਮੂੰਹ ਤੇ ਇਹ ਪ੍ਰਕਾਸ਼ ਨਹੀਂ ਜੀ ਹੁੰਦਾ ਤੇ ਸੱਚੇ ਬੰਦਿਆਂ ਦੇ ਚਿਹਰੇ ਤੋਂ ਕਦੀ ਕੋਈ ਮਿਟਾ ਨਹੀਂ ਸਕਦਾ। ਉਹ ਆਇਆ ਸੀ ਮਕਾਰੀ ਬਿਰਤੀ ਨਾਲ, ਉਹ ਆਇਆ ਸੀ ਵਿਰੋਧੀ ਬਿਰਤੀ ਨਾਲ, ਉਹ ਆਇਆ ਸੀ ਹੰਕਾਰੀ ਹੋ ਕੇ। ਤੇ ਜਦੋਂ ਮੇਰੇ ਪਾਤਸ਼ਾਹ ਦਾ ਉਹਨੇ ਦਰਬਾਰ ਵੇਖਿਆ ਉਹਨੇ ਰੰਗ ਢੰਗ ਵੇਖਿਆ ਤੇ ਸਤਿਗੁਰਾਂ ਦੇ ਚਰਨਾਂ 'ਚ ਜਿੱਦਾਂ ਢਹਿ ਪਿਆ। ਹੁਣ ਸਰਵਣ ਕਰੀਏ ਇਹ 94 ਕਲੀਆ ਛੰਦ ਹੈ। ਇਹਦੇ ਇੱਕ ਪਹਿਰੇ ਵਿੱਚ 94 ਅੱਖਰ ਫਿੱਟ ਕੀਤੇ ਗਏ। ਇੱਕ ਸ਼ਾਇਰ ਕਹਿੰਦਾ ਅਵਲ ਹਮਦ ਜਨਾਬ ਅੱਲਾਹ ਦੀ ਨੂੰ। ਉਹ ਜਿਹੜਾ ਵੱਖਰੇ ਖੇਲ ਬਣਾਉਂਦਾ ਜੇ ਉਹ ਸੁੰਦਰ ਰੂਪ ਨੈਣ ਨਕਸ਼ ਤਿਆਰ ਕਰਕੇ ਰੰਗਾਂ ਦੇ ਬਾਗ ਸਜਾਉਂਦਾ ਜੇ। ਉਹ ਸਫਾ ਪਿਛਲੀਆਂ ਸਭ ਸਮੇਟ ਲੈਂਦਾ ਅੱਗੇ ਹੋਰ ਦੀਆਂ ਹੋਰ ਵਿਛਾਉਂਦਾ ਜੇ। ਸ਼ਾਹ ਮੁਹੰਮਦਾ ਉਸ ਤੋਂ ਬਲਿਹਾਰ ਜਾਈਏ ਉਹ ਬਾਦਸ਼ਾਹਾਂ ਤੋਂ ਭੀਖ ਮੰਗਾਉਂਦਾ ਜੇ। ਜੇ ਪਰਮੇਸ਼ਰ ਚਾਹੇ ਤੇ ਮੰਗਣ ਲਾਉਣਾ ਕਦੇ ਕਿੰਨੀ ਕੁ ਵੱਡੀ ਗੱਲ ਉਹਦੇ ਵਾਸਤੇ। ਗੁਰੂ ਨਾਨਕ ਸਾਹਿਬ ਨੇ ਇਹੋ ਹੀ ਤੇ ਭੁਲੇਖਾ ਦਸਤਗੀਰ ਜੀ ਦਾ ਕੱਢਿਆ ਸੀ ਨਾ। ਉਹਨੇ ਕਿਹਾ ਸੀ ਰੱਬ ਕਰਦਾ ਕੀ ਹੈ, ਤੀਜਾ ਸਵਾਲ ਉਹਦਾ ਇਹ ਸੀ। ਤੇ ਪੀਰ ਜੀ ਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਦੱਸਣ ਵਾਲਾ ਵੱਡਾ ਹੁੰਦਾ ਪੁੱਛਣ ਵਾਲਾ ਨਹੀਂ। ਤੇ ਫਿਰ ਆਪਣੇ ਆਸਣ ਤੇ ਅਸੀਂ ਪਾਂਗੇ ਤਾਂ ਦੱਸਾਂਗੇ। ਉਹ ਤਾਂ ਜੜ ਕੇ ਕਹਿੰਦੇ ਰੱਬ ਆਹੋ ਹੀ ਕਰਦਾ ਹੀ ਸਾਡੇ ਵਰਗੇ ਫਕੀਰਾਂ ਨੂੰ ਤੇਰੇ ਵੱਡੇ ਮਹਾਂਪੁਰਖਾਂ ਦੇ ਆਸਣ ਦਵਾ ਦਿੰਦਾ ਹੀ। ਰੱਬ ਤੇ ਇਹੋ ਕੁਝ ਹੀ ਕਰਦਾ ਨਾ। ਨਦਰੋਂ ਪੱਠੀ ਦੇ ਕਰੇ ਸੁਲਤਾਨਾ ਘਾਓ ਕਰਾਇੰਦਾ ਦਰ ਮੰਗਣ ਵੇਖਣਾ ਪਾਏ। ਸੱਚੇ ਪਾਤਸ਼ਾਹ ਨੇ ਜਦੋਂ ਉਹਨੇ ਦਰਸ਼ਨ ਕਰ ਲਏ ਤੇ ਉਹ ਤੇ ਹਿਲ ਗਿਆ। ਉਹਨੂੰ ਫਿਰ ਕੋਈ ਸੁੱਧ ਬੁੱਧ ਹੀ ਨਹੀਂ ਰਹਿ ਗਈ। ਐਡਾ ਸੱਚਾ ਸੁੱਚਾ ਦਰਬਾਰ ਹੈ ਗੁਰੂ ਨਾਨਕ ਸਾਹਿਬ ਜੀ ਦਾ। ਜਦੋਂ ਭੀਮ ਚੰਦ ਨੇ ਫਿਰ ਇੱਕ ਵਾਰੀ ਮਹਾਰਾਜ ਦੇ ਚਰਨਾਂ 'ਚ ਸਿਰ ਰੱਖ ਦਿੱਤਾ ਤੇ ਮੁੜ ਕੇ ਸ਼ਰਮ ਦਾ ਮਾਰਾ ਚੁੱਕੇ ਨਾ। ਉਹਨੇ ਰੱਖਣ ਲੱਗਿਆ ਤੇ ਸੋਚਿਆ ਹੀ ਕੱਖ ਨਾ, ਉਹਨੂੰ ਪਤਾ ਹੀ ਨਾ ਲੱਗਾ ਵੀ ਬਣਿਆ ਕੀ। ਤੇ ਜਦੋਂ ਸਿਰ ਥੱਲੇ ਰੱਖ ਲਿਆ ਫਿਰ ਉਹਨੂੰ ਲੱਗਾ ਦਾੜਾ ਆਪਣਾ ਦਿਖਿਆ ਵੀ ਮੈਂ 62 ਵਰਿਆਂ ਦਾ ਤੇ ਇਹ 13 ਵਰਿਆਂ ਦਾ। ਪਰ ਜਦੋਂ ਸੱਚੇ ਪਾਤਸ਼ਾਹ ਨੇ ਹੰਕਾਰ ਚੂਰ ਕਰ ਦਿੱਤਾ
ਤੇ ਫਿਰ ਮਾਫੀਆਂ ਮੰਗਦਾ ਉਹਨੇ ਸਿਰ ਚੁੱਕਿਆ। ਫਿਰ ਸਤਿਗੁਰਾਂ ਦੇ ਕੋਲ ਨਾ ਬੈਠਾ, ਜਾ ਕੇ ਤੇ ਸੰਗਤ 'ਚ ਬਹਿ ਗਿਆ। ਸੱਚੇ ਪਾਤਸ਼ਾਹ ਮਹਾਰਾਜ ਦੇ ਹੱਥ 'ਚ ਤੀਰ ਫੜਿਆ ਹੋਇਆ ਸੀ। ਸੱਚੇ ਪਾਤਸ਼ਾਹ ਨੇ ਇਸ਼ਾਰਾ ਕੀਤਾ, ਓਏ ਇਹਨੂੰ ਕਹੋ ਵੀ ਆਵੇ, ਕੋਈ ਬਚਨ ਤੇ ਕਰੇ। ਕਹਿੰਦਾ ਪਾਤਸ਼ਾਹ ਹੁਣ ਮੈਂ ਬੋਲਣ ਜੋਗਾ ਹੀ ਨਹੀਂ ਰਿਹਾ। ਐਂ ਚੁੱਪ ਹੀ ਕਰ ਗਿਆ। ਦਰਸ਼ਨ ਕੀਤੇ, ਲੰਗਰ ਛਕਿਆ ਤੇ ਚਲਿਆ ਗਿਆ। ਐਦਾਂ ਦਾ ਪਹਿਰਾ ਸਤਿਗੁਰਾਂ ਨੇ ਵਰਤਾਤਾ। ਫਿਰ ਉਹਨੇ ਰੱਖੀ ਮਾੜੀ ਨੀਤ। ਮਾੜੀ ਨੀਤ ਉਹਦੀ ਇਹ ਸੀ ਵੀ ਉਹਨੇ ਪ੍ਰਸਾਦੀ ਹਾਥੀ ਵੇਖ ਲਿਆ, 5 ਕਲਾ ਸ਼ਸਤਰ ਵੇਖ ਲਿਆ, ਪਸ਼ਮੀਨੇ ਦੀ ਚਾਂਦਨੀ ਵੇਖ ਲਈ, ਚੰਦਨ ਦੀ ਚੌਂਕੀ ਵੇਖ ਲਈ। ਇਹ ਸਾਰਾ ਕੁਝ ਉਹਨੇ ਵੇਖ ਲਿਆ ਤੇ ਸੋਚਿਆ ਵੀ ਜੇ ਇਹ ਸਾਰਾ ਕੁਝ ਮੇਰੇ ਕੋ ਹੋਵੇ। ਇਹ ਮੂਰਖ ਬੰਦਿਆਂ ਦੀ ਸੋਚਣੀ ਹੁੰਦੀ ਹੈ ਵੀ ਜੇ ਗਵਾਂਢੀ ਸੁਖੀ ਆ ਨਾ, ਉਹਦੇ ਕੋਲ ਜ਼ਿਆਦੇ ਪੈਸੇ ਆ ਤੇ ਮੇਰੇ ਕੋਲ ਆ ਜਾਣ। ਪਰ ਉਹਨੂੰ ਇਹ ਨਹੀਂ ਪਤਾ ਵੀ ਗਵਾਂਢੀ ਕੋਲ ਪੈਸੇ ਤੇ ਰੱਬ ਨੇ ਜ਼ਿਆਦੇ ਦੇ ਦਿੱਤੇ ਆ। ਉਹਨੀਆਂ ਰੋਟੀਆਂ ਨਹੀਂ ਖਾਂਦਾ ਜਿੰਨਾ ਗੋਲੀਆਂ ਦਾ ਫੱਕਾ ਮਾਰ ਕੇ ਸੌਂਦਾ। ਇਹ ਗੱਲ ਦਾ ਨਹੀਂ ਉਹਨੂੰ ਪਤਾ। ਉਹਨੂੰ ਬਸ ਇਹੋ ਹੀ ਪਤਾ ਵੀ ਇਹਦੇ ਕੋਲੇ ਗੱਡੀਆਂ ਨੇ, ਕਾਰਾਂ ਨੇ, ਪੈਸੇ ਨੇ। ਤੇ ਜੇ ਉਹਦੇ ਪੈਸਿਆਂ ਵੱਲ ਧਿਆਨ ਰੱਖਿਆ ਤਾਂ ਬਾਕੀ ਝੁੰਗਾ ਵੀ ਨਾਲ ਹੀ ਆ ਜਾਣਾ। ਇਹ ਸਮਝ ਗੁਰਸਿੱਖ ਜਿਹੜੇ ਉਹ ਰੱਖਦੇ ਨੇ। ਜਿਹੜੇ ਬੰਦਿਆਂ ਨੂੰ ਸਮਝ ਨਹੀਂ, ਉਹ ਕਹਿੰਦੇ ਆ ਉਹ ਸੌਖਾ ਆ, ਉਹ ਸੌਖਾ। ਸਭ ਤੋਂ ਸੌਖਾ ਉਹ ਹੈ ਜਿਹਦਾ ਤੰਦਰੁਸਤੀ ਜਿਹਦੇ ਕੋਲ ਹੈ, ਜਿਹਦਾ ਸਰੀਰ ਕੰਮ ਕਰਦਾ। ਸਭ ਤੋਂ ਸੌਖਾ ਉਹ ਜੇ ਅੱਜ ਦੇ ਯੁੱਗ ਵਿੱਚ। ਨਹੀਂ ਤਾਂ ਡਾਕਟਰਾਂ ਨੂੰ ਜਾ ਕੇ ਪੁੱਛੋ, ਕੰਧਾਂ ਵੀ ਪੈਸੇ ਮੰਗਦੀਆਂ। ਡਾਕਟਰਾਂ ਦੇ ਲੈਣੇ ਹੀ ਲੈਣੇ ਆ। ਇੱਦਾਂ ਦੇ ਹਾਲਾਤ ਨੇ। ਫਿਰ ਸੱਚੇ ਪਾਤਸ਼ਾਹ ਕੋਲੋਂ ਚਲਿਆ ਗਿਆ। ਉਹਨੇ ਕਿਹਾ ਵੀ ਉਹ ਸਾਰੀਆਂ ਚੀਜ਼ਾਂ ਮੈਨੂੰ ਮਿਲ। ਉਹਨੇ ਬਹਾਨਾ ਇਹ ਰੱਖਿਆ, ਮਹਾਰਾਜ ਮੇਰੇ ਮੁੰਡੇ ਦਾ ਵਿਆਹ ਹੈ, ਮੈਨੂੰ ਦੇ ਦਿਓ, ਮੈਂ ਟੌਰ ਬਣਾ ਕੇ ਤੁਹਾਨੂੰ ਦੇ ਦਾਂਗਾ। ਸੱਚੇ ਪਾਤਸ਼ਾਹ ਨੇ ਕਿਹਾ ਵੀ ਇਹ ਚੀਜ਼ਾਂ ਸੰਗਤ ਦੀਆਂ ਨੇ, ਜੇ ਸੰਗਤ ਆਗਿਆ ਦਿੰਦੀ ਤੇ ਲੈ ਜਾ। ਤੇ ਸੰਗਤ ਨੇ ਨਾ ਕਰਤੀ। ਮਹਾਰਾਜ ਇਹ ਤੇ ਮੁਕਾਰੀ ਰਾਜਾ, ਇਹ ਤੇ ਝੂਠਾ ਰਾਜਾ, ਇਹਨੂੰ ਕਾਹਤੋਂ ਦੇਣੀਆਂ? ਇਹ ਤੇ ਗੁਰੂ ਨਾਨਕ ਦੀ ਭੇਟ ਹੈ। ਮਹਾਰਾਜ ਨੇ ਮਨਾ ਕਰਤਾ। ਫਿਰ ਇਹਨੇ ਆਪਣੇ ਪੁੱਤਰ ਅਜਮੇਰ ਚੰਦ ਦਾ ਵਿਆਹ ਤੇ ਕੀਤਾ, ਪਰ ਸਤਿਗੁਰਾਂ ਨਾਲ ਫਿਰ ਉਹਨੇ ਉੱਥੇ ਜੰਗ ਕਰ ਲਈ। ਪਹਿਲੀ ਜੰਗ ਮਹਾਰਾਜ ਨੇ ਪਾਉਂਟਾ ਸਾਹਿਬ ਦੀ ਲੜੀ, ਭੰਗਾਣੀ ਦੀ ਜੰਗ ਲੜੀ ਸੱਚੇ ਪਾਤਸ਼ਾਹ ਨੇ ਪਹਿਲੀ ਭੀਮ ਚੰਦ ਹੋਣਾ ਨਾ। ਤੇ ਉਹ ਜੰਗ 'ਚ ਉਹ ਹਾਰ ਗਏ। ਫਿਰ ਇਹਨਾਂ ਨੇ ਸੱਚੇ ਪਾਤਸ਼ਾਹ ਨਾਲ ਵੈਰ ਪਾ ਲਿਆ। ਬੜੀਆਂ ਜੰਗਾਂ ਇਹਨਾਂ ਲੜੀਆਂ, ਪਰ ਜਦੋਂ ਇਹਨਾਂ ਦੀ ਕੋਈ ਵਾਹ ਪੇਸ਼ ਨਾ ਗਈ, ਫਿਰ ਆਲਮ ਖਾਨ ਚੜ੍ਹ ਕੇ ਆਇਆ। ਉਹਨੇ ਆਣ ਕੇ ਇਹਨਾਂ ਪਹਾੜੀਆਂ ਨੂੰ ਦੱਬ ਲਿਆ। ਇਹਨਾਂ ਸੋਚਿਆ ਵੀ ਆਨੰਦਪੁਰ ਵਾਲੇ ਪਾਤਸ਼ਾਹ ਸਾਡੀ ਮਦਦ ਕਰਨਗੇ। ਸੱਚੇ ਪਾਤਸ਼ਾਹ ਨੇ ਇਹਨਾਂ ਦੀ ਮਦਦ ਕਰ ਦਿੱਤੀ, ਇਹ ਬਚ ਗਏ। ਪਰ ਸੱਚੇ ਪਾਤਸ਼ਾਹ ਨੇ ਨਾ ਵੈਰ ਨਾ ਛੱਡਿਆ। ਤੇ ਜਦੋਂ ਗੱਲ ਨਾ ਮੁੱਕੀ, ਜਦੋਂ ਆਪ ਇਹ ਮਹਾਰਾਜ ਨੂੰ ਨਾ ਮਾਰ ਸਕੇ, ਫਿਰ ਇਹਨਾਂ ਨੇ ਸੋਚਿਆ ਵੀ ਦਿੱਲੀ ਦਰਬਾਰ ਦੀ ਮੱਤ ਲਈਏ। ਇੱਕ ਚਿੱਠੀ ਇਹਨਾਂ ਦਿੱਲੀ ਨੂੰ ਪਾਤੀ ਤੇ ਬਾਦਸ਼ਾਹ ਨੂੰ ਆਖਿਆ ਵੀ ਬਾਦਸ਼ਾਹ, ਆ ਨਵੇਂ ਬਾਦਸ਼ਾਹ ਦਾ ਪੁੱਤਰ ਤੇਰੇ ਸਾਰੇ ਹੁਕਮਾਂ ਦੀ ਅਦੂਲੀ ਕਰੀ ਜਾਂਦਾ ਹੈ। ਤੂੰ ਕਿਹਾ ਵਾ ਵੀ ਤੇਰੇ ਰਾਜ 'ਚ ਕੋਈ ਪੱਗ ਨਾ ਬੰਨੇ, ਇਹ ਬੜੇ ਬੜੇ ਵੱਡੇ ਦਮਾਲੇ ਬੰਨ ਲੈਂਦੇ ਆ। ਤੂੰ ਕਹਿੰਦਾ ਤੇਰੇ ਰਾਜ ਵਿੱਚ ਕੋਈ ਘੋੜੇ ਨਾ ਚੜੇ, ਇਹਨਾਂ ਦੇ ਸਿੰਘ ਕਈ ਕਈ ਘੋੜਿਆਂ ਤੇ ਚੜ੍ਹ ਕੇ ਭਜਾ ਲੈਂਦੇ ਆ। ਤੂੰ ਕਹਿੰਦਾ ਭਾਈ ਕੋਈ ਤਖਤ ਨਾ ਸਜਾਵੇ, ਇਹਨਾਂ ਦਾ ਬੜਾ ਉੱਚਾ ਤਖਤ ਸੜ ਗਿਆ ਈ। ਤੂੰ ਕਹਿੰਦਾ ਤੇਰੇ ਬਿਨਾ ਕਿਸੇ ਦੇ ਸੀਸ ਤੇ ਚੰਦੋਆ ਨਾ ਚੱਲੇ, ਤੇ ਇਹਨਾਂ ਦੇ ਸੀਸ ਤੇ ਸੋਨੇ ਸੋਨੇ ਦੀਆਂ ਤਾਰਾਂ ਵਾਲੇ ਚੰਦੋਏ ਚੱਲਣ ਡਏ। ਬਾਦਸ਼ਾਹ ਤੇਰੇ ਤੋਂ ਹੋ ਗਿਆ ਬਾਕੀ। ਜੇ ਤੂੰ ਉਹਨੂੰ ਮਾਰੇ ਤੇ ਤੇਰੇ ਰਾਜ ਦੀ ਬਗਾਵਤ ਨੱਪੀ ਜਾਏਗੀ, ਨਹੀਂ ਤੇ ਇਹਨੇ ਬਗਾਵਤ ਕਰ ਦੇਣੀ ਹੈ। ਇਹ ਸਾਨੂੰ ਟਿਕਣ ਨਹੀਂ ਦਿੰਦਾ। ਜੇ ਸਾਨੂੰ ਇਹਨੇ ਦੁਖੀ ਕਰ ਦਿੱਤਾ ਤੇ ਛੱਡਣਾ ਇਹਨੇ ਤੈਨੂੰ ਵੀ ਨਹੀਂ। ਬਾਦਸ਼ਾਹ ਨੇ ਸੋਚਿਆ ਵੀ ਗੱਲ ਤੇ ਠੀਕ ਆ। ਉਹਨੇ ਫਿਰ ਸਾਰੇ ਬੰਦਿਆਂ ਨੂੰ ਸੋਚਿਆ ਵੀ ਮਤ ਕਰੀਏ। ਉਹਨਾਂ ਨੇ ਪਹਾੜੀਆਂ ਨੇ ਸੋਚਿਆ ਵੀ ਬਾਦਸ਼ਾਹ ਖਾਲੀ ਹੱਥੀਂ ਮਤ ਨਹੀਂ ਕਰੇਗਾ। ਉਹਨਾਂ 1 ਲੱਖ ਰੁਪਈਆ ਭੇਜ ਦਿੱਤਾ ਦਿੱਲੀ ਨੂੰ, ਤੇ ਆਪ ਮਗਰੋਂ ਗੱਪਾਂ ਮਾਰਨ ਲੱਗ ਪਏ ਵੀ ਇਹ ਪੈਸੇ ਦਿੱਤੇ ਸਫਲ ਨੇ। ਜੇ ਸਰਕਾਰ ਨੇ ਸਾਡੀ ਮਤ ਕਰ ਦਿੱਤੀ ਤੇ ਫਿਰ ਜਾਇਜ਼ਾਕਾਰ ਹੋ ਜਣੀ ਹੈ। ਸਰਕਾਰ ਵੱਲੋਂ ਫੌਜ ਲੱਗੀ ਤੁਰਨ, ਤੇ ਔਰੰਗਜ਼ੇਬ ਬਾਦਸ਼ਾਹ ਨੇ 2 ਜਰਨੈਲਾਂ ਨੂੰ 5-5 ਹਜ਼ਾਰ ਫੌਜ ਦੇ ਕੇ, ਇੱਕ ਪੈਂਡੇ ਖਾਨ ਤੇ ਇੱਕ ਨਾਲ ਦੀਨਾ ਬੇਗ, ਇਹ 2 ਜਰਨੈਲ ਲੱਗੇ ਚੜਨ ਦਿੱਲੀ ਤੋਂ। ਤੇ ਇਹਨਾਂ ਨੇ ਨਾਲ ਵਾਹਵਾ ਹਰਿਲਾਲੀ ਫੌਜ। ਇਹ ਤੁਰੇ ਜਾਂਦੇ ਨੇ। ਉਸ ਸਮੇਂ ਲਾਹੌਰ ਦਾ ਹਾਕਮ ਸੀ ਦਿਲਾਵਰ ਖਾਨ। ਜਦੋਂ ਪੈਂਡੇ ਖਾਨ ਤੁਰਿਆ, ਇਹਨੇ ਫਿਰ ਚਿੱਠੀਆਂ ਪਾ ਲਈਆਂ ਵੀ ਇਹਨਾਂ ਨੇ ਚਿੱਠੀਆਂ 'ਚ ਇਹ ਲਿਖਿਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਦਾ ਡੇਰਾ ਲੁੱਟਣਾ। ਤੇ ਲੁੱਟਣਾ ਇਸ ਕਰਕੇ ਹੈ ਕਿਉਂਕਿ ਦੁਨੀਆ ਉਹਨਾਂ ਨੂੰ ਚੜਾਵੇ ਬੜੇ ਚੜਾਉਣ ਡਈ ਹੈ। ਇਹ ਦੁਨੀਆ ਨੂੰ ਲੁੱਟਦੇ ਆ, ਅਸੀਂ ਇਹਨਾਂ ਨੂੰ ਲੁੱਟਣਾ। ਜਦੋਂ ਲੁੱਟਣ ਦੀ ਗੱਲ ਹੋਵੇ, ਲੁੱਟਣ ਦੇ ਨਾਤੇ ਤੇ ਭਾਵੇਂ 50 ਇਕੱਠੇ ਕਰ ਲਓ, ਭਾਵੇਂ 100 ਇਕੱਠਾ ਕਰ ਲਓ। ਤੇ ਜੇ ਜਾਣਾ ਹੋਵੇ ਨਾ ਵੀ ਕਾਰਸੇ ਵਾਲੇ ਮਹਾਂਪੁਰਖਾਂ ਸੱਦਿਆ, ਉਹ ਮੈਨੂੰ ਉਹ ਕੰਮ ਚੇਤੇ ਆ ਗਿਆ। ਉਦੋਂ ਕੰਮ ਚੇਤੇ ਆਉਂਦੇ ਆ, ਪਰ ਲੁੱਟ ਖੋਹ ਕਰਨ ਨੂੰ ਤੇ ਬੰਦਾ 24 ਘੰਟੇ ਤਿਆਰ ਰਹਿੰਦਾ। ਉਹਨੇ ਫਿਰ ਚੋਰ ਲਟੇਰੇ ਸੀ ਸਾਰੇ ਰਲਾ ਲਏ। ਉਹਨੇ ਚਿੱਠੀਆਂ ਪਾ ਦਿੱਤੀਆਂ ਮੁਲਤਾਨ, ਲਾਹੌਰ, ਪਸ਼ੌਰ, ਫਗਵਾੜੇ, ਜਲੰਧਰ, ਰਾਵਕੋਟ। ਉਹਨੇ ਦੂਰ ਦੂਰ ਚਿੱਠੀਆਂ ਪਾ ਕੇ ਆਪਣੇ ਨਾਲ ਸਾਰਾ ਹੀ ਜਹੁਣਾ ਇਕੱਠਾ ਕੀਤਾ। ਇਹ ਬੜੀ ਭਾਰੀ ਫੌਜ ਹੋਈ ਹੈ। ਇਹਨਾਂ ਨੇ ਆਣ ਕੇ ਸਤਿਗੁਰਾਂ ਨੂੰ ਪਾਇਆ ਘੇਰਾ ਆਨੰਦਪੁਰ ਦੇ ਵਿੱਚ। ਆਨੰਦਪੁਰ ਨੂੰ ਫੌਜ ਨੇ ਇੱਦਾਂ ਘੇਰ ਲਿਆ ਜਿੱਦਾਂ ਸਮੁੰਦਰ ਦੇ ਵਿੱਚ ਇੱਕ ਕਿਸ਼ਤੀ ਹੁੰਦੀ ਹੈ।
इस तरीके की हालत बनी आनंदपुर के उस किले की, जेड़े किले नूं फौजां आण के घेरिया। इन्हां दे नाल रले पहाड़िए। जदों ये फौज आ गई ना कीरतपुर, ते फिर उस समय भीम चंद ये भी तुरिया, राजा वीर सिंह जसवालिया ये भी तुरिया, इहदे नाल मदनपाल ये भी उत्थों की रियासत दा राजा ये भी तुरे। इन्हां ने सरकार नूं नाले दे पैसे दिते ते नाले हल्लाशेरी देती भाई गुरु गोबिंद सिंह कोले कोई जरनैल नहीं हैगा, तुसीं बेफिक्र होके जाओ, जेड़े मर्जी किले च वड़ो, इहदे कोल हथियार भी चंगे है, इहदे कोले फौजां भी तगड़ियां ते इहदे कोले घोड़े भी चंगे है, इहदे कोले खजाना भी बड़ा है, गुरु नूं लुट लैणा है। ये सारा लुट घसुट दे नां ते होई फौज इकट्ठी। ये चढ़े ने कोई सरहंदों चढ़े है, 4 छपेरियों फौज इकट्ठी की। सरवण करिए आनंदपुर साहब नूं फौजां ने आण के जिवें घेरिया, फिर इदां फौज ने आण के आनंदपुर घेर लिया। जदों फौज पहुंच गई ही ना कीरतपुर, ते एक सिख ने आण के दसता पातशाह फौज आ गई है। सच्चे पातशाह कहते फिर किहड़ी गल है, ये कोई तो हो के ही रहना। ये गल है सन 1701 की 99 की विसाखी के पंथ महाराज ने साज दिता सी। महाराज कहते हुण तुसीं वेखियो भाई जेड़े बाटे दे विचों 5-5 घुट तुसीं पी ले आ ना, ते जेड़ा जेड़ा उन्हां 5 घुटां नूं धारण कर गया है वो मैदान दे विच आहू लाला सुटेगा। महाराज ने सुभावक ही इदां कहता। ते फौज जो तुरी ना आनंदपुर वालों, सच्चे पातशाह ने आख्या हो जाओ भी माझिओ मलवईओ दुआबिओ, ऐन फौजां सारे पासे दियां महाराज ने तैयार कर लईआं। उन्होंने जथेदार ने निशान ची भाई आलम सिंह, महाराज ने आ छोटी छोटी ते जरनैल अपने कोल रखे हुए आ। सच्चे पातशाह महाराज कहते तुसीं चलो, जिहड़ी फौज आ रही है ना उन्होंने आण के तुसीं रोको, असीं भी तुहाडे मगर ही आए खड़े। इन्ने चिर नूं फौज आ गई आनंदपुर साहब के एरिए च। ये पहली जंग है जिहड़ी आनंदपुर साहब दे विच होई है। जंगां दे तो पहलां कई हो गईआं, पर महाराज ने आनंदपुर साहब विच नहीं सन लड़ीआं। पर जदों फौज आनंदपुर ही आ गई, फिर सच्चे पातशाह कहते जिहड़ा घर चल के आ जावे, जेड़ा ते आवे हथ जोड़ के ओनू छकाओ देग, ते जेड़ा आवे चढ़ के ओहदे वास्ते तेग, ते जिथे तेग चल पे उत्थे फिर देग तेग फतेह हो जाती है। फतेह सतगुरां पंथ नूं दित्ती है। महाराज कहते आ गई फौज हुण बचनी नहीं चाहिए। सच्चे पातशाह महाराज दे जोधे होए तैयार, उन्हां पाईआं घोड़ियां ते काठियां, उन्हां लम्मे लम्मे 7-7 फुट लम्मे फड़ लए बरछे, उन्हां दे ढाक दे तलवारां, उन्हां दे पत्थे भरे पे तीरां नाल, उन्हां घोड़ियां नूं लाईआं अड्डियां। आउंदी फौज नूं खालसा दीवार बन के रोक गया। दोनों पासियां दे सूरमे सी, पातशाह ने जे आउणा है, दोनों पासियां दे जरनैल, उधरले पासे जरनैल है पैंडे खान, ओहदे नाल ने मलेरिए, ओहदे नाल ने सरहंद वाले, ओहदे नाल ने मुल्तान वाले, ते ओहदा जेड़ा नाल पार्टनर है दीना वेगे सारे नाल सी। सच्चे पातशाह महाराज जी नूं लभदे ने, दोनों पासियां दे जरनैल होए तैयार। इधरों दल खालसे दे जेड़े जथेदार सी उन्हां अपने जवानां नूं दलेरियां दित्तियां, आख्या कायम हो जाओ, सच्चे पातशाह साडे नाल है, आपां मुगलां दे आहू लाला सुट्टने। ते अगले भी किहड़े घट सी, उन्होंने भी अपने जवान किए तैयार। आए तो सारे मारन वाले सी। जदों दोनों पासियां दी जंग हो गई शुरू, एक पासे खालसा है, दूजे पासे पैंडे खान दी फौज है। दोनों पासियां दे जोधे बड़े वध वध के लड़ते पे है। ते जेड़े उन्होंने जथेदार ने वो दलेरियां देंदे वे, फड़ लो सिंह मार दिओ। ये मुट्ठी भारी सिंह ने जेड़े इत्थे मार दिते, इन्हां ने मुड़ के राह दे रोड़े नहीं जमाना। आनंदपुर दे सारे किले खुले होने आ, दिल खोल के लुटांगे। नाले दे पहाड़ियां नूं इदां कहिंदे आ, नाले गुजरां नूं, नाले मसंदां नूं, नाल जेड़े जेड़े भी उन्हां दे रले पए सी उन्हां सारियां नूं जथेदार दलेरियां दिंदे आ। जदों दोनों पासियां दे सूरमे आने आहू ला के डट गए मैदान दे विच, पैंदे खान बड़ा घूरियां मारे। उन्हें फिर अपनी फौज नूं आख्या, ओए तुहाडे 10वें पातशाह कित्थे है? मैं सुनिया बड़े बली ने, मैं सुनिया बड़े जोधे ने, वो नहीं मैदान च आए। अजे इदां दी उन्हें वंगार ही मारी सी। सच्चे पातशाह ने छेड़िया घोड़ा, महाराज दा नीला नचदा घोड़ा आ गया मैदान दे विच। सच्चे पातशाह कहंदे ओ पैंडे खान असीं इत्थे ही आ जागा। ते पैंडे खां कहंदा वेखियो, अपने नालदियां नूं कहंदा वेखियो मैं गुरु गोबिंद सिंह इदां ही मार देने आ गया सच्चे पातशाह दे मुकाबले। सच्चे पातशाह महाराज भी ऐन सड़े पे है। रण मैदान विच
गल तो शस्त्रां दी हो रही सही, पर जो पैंदे खान आ गया आन के सतगुरां दे सामने खलो गया। सच्चे पातशाह कहंदे पैंदे खान चढ़ के आया ते वार कर। कहंदा तुसीं फकीर हो, मेरा एक ही वार तुहाडा भोग पा के चला जाएगा। सच्चे पातशाह कहंदे ये गल नहीं है, तू चढ़ाई करके आया ते मैदान दे विच आण के तू वंगारिया। जेड़ा वंगारदा नंबर पहला उहदा हुंदा है। तू वार कर फिर वेने की करना। मैनूं भी दस दो भी टाइम किन्ना क रह गया मेरा, क्योंकि मैं अपने टाइम च ही हदे बुलाउणी चाहुंदा। कविता ला लईए कि जां मगरले भी सिंह साडे वर्गे वो भी निहंग सिंह ही आ। कोई गल नहीं, आपस च साडा पहरा चलदा ही है। सरवण करिए सच्चे पातशाह महाराज बराजे होए आ। महाराज कहंदे वार कर, कहंदा पातशाह पहला तुसीं कर लो। महाराज कहंदे असीं ते फिर इक्को ही करना है, असीं पहले आए ते वार नहीं करदे, तू कर। कहंदा पातशाह मैं एक वार नहीं तुहाडा काम नवेड़ देना। महाराज कहंदे तू करके ते वेख। वो खलो गया सामने। महाराज कहंदे याद रखी तेनों मौके देने आ 3 ते फिर एक वार साडा रहा। जदों दोनों जरनैलों ने इहो जिहियां गल्लां कर लईआं, फिर सारी जिहड़ी फौज है वो वेखण लग पई आ भी गल निबड़नी आ जरनैलों ते। ਜਿਹੜੇ ਪਾਸੇ ਦਾ ਜਰਨੈਲ ਢਹਿ ਗਿਆ ਉਹ ਪਾਸੇ ਦੀ ਫੌਜ ਦੀ ਹਾਰ ਹੋ ਜਾਣੀ ਹੈ ਤੇ ਜਿੰਨੇ ਮਾਰ ਕੇ ਮਾਰ ਲਏ ਉਹਨੇ ਜਿੱਤ ਜਾਣਾ। ਗੱਲ ਹੁਣ ਜਥੇਦਾਰਾਂ ਤੇ ਸੀ। ਸੱਚੇ ਪਾਤਸ਼ਾਹ ਮਹਾਰਾਜ ਮੁਸਕਰਾਉਂਦੇ ਆ। ਮਹਾਰਾਜ ਕਦੀ ਗੁੱਸੇ ਵਿੱਚ ਨਹੀਂ ਆਏ। एक बारी आए सी, वो हुण गल वखरी है, मैं उस पासे नहीं जाना। सच्चे पातशाह महाराज कहंदे कोई गल नहीं तू वार कर। उन्हें फिर अपने कमान चो चोणवा जा तीर कढ़िया, चढ़ लिया उन्हें तंदी ते, खिंचिया कन्ना तक ते उन्हें टेक लाई आ महाराज दे मथे दी। सच्चे पातशाह महाराज वाले ने तीर छड़ दिता। महाराज सच्चे पातशाह ने तीर रोक लिया, डक लिया। महाराज पासे हो गए। वो माड़ा जा तीर जिहड़ा सी दस्तार नाल खिंदा खिंदा लंघिया। सच्चे पातशाह महाराज के नेत्रा च फिर खून के डोरे पैने शुरू हो गए। महाराज कहते लग गया तेरा बाण, जा एक मौका तेन होर दिता, तो एक बारी होर वेख लै। उन्हें फिर चोणों ने कढ़िया तीर। याद रखिए सूरमियां दा सिर्फ एक ही वार हुंदा है, सूरमे बहुती बार वार नहीं करते। जदों उहदा पहला वार खाली गया शर्म नाल ते पानी पानी उदों ही हो गया सी, पर उन्होंने ये सी मैं दूजे नाल ही मार देना। उन्हें फिर दूजा तीर कढ़िया, वो भी तंदी ते चाड़ के खिंचिया, उन्हें सतगुरां दे मथे वाल ही छड्डिया। महाराज सच्चे पातशाह दे लागों दी लंघ गया, ऐदां लंघा जिद्दां सूत दे फुੱਲ कड्ढी दे माड़ा जा लंघ गया। सच्चे पातशाह कहंदे कायम हो जा। जदों दे 2 गए हुण उहनूं डर आ भी एक मैं मारता ते एक उधरों आ जाना। इन्हें डरदे मारिया, तीर ते छड्डिया पर आप भजण दी तैयारी करके जदों लगा भजण। सच्चे पातशाह कहंदे ओ तू कदे तीर चलाउणा सिੱਖਿਆ भी सी कि एवें चुक के आ गया। रण मैदान दे विच आण के तैनूं ये ही नहीं पता भई जे भाजी चाड़ के ते लई दी भी हुंदी है। आ ले साडा एक ही तीर आउंदा ही। उहनूं ये सी भी मेरा सारा ही शरीर लोहे 'च मड़िया होया, इन्हां ने मारना कित्थे है। नाले उहनूं ये सी भी लोहे नूं तीर नहीं पाड़दे, पर वो ये नहीं सी जाणदा सच्चे पातशाह महाराज दी कमान जिहड़ी आ 9 टैंकियां दी सी। ਉਹਨੂੰ ਜਦੋਂ ਮਹਾਰਾਜ ਖਿੱਚਦੇ ਸੀ ਨਾ ਉਹ ਤੀਰ 12 ਮੀਲ ਤੱਕ ਮਾਰ ਕਰਦਾ ਸੀ। ਐਦਾਂ ਦਾ ਸੂਰਜ ਪ੍ਰਕਾਸ਼ ਵਿੱਚ ਲੇਖ ਹੈ। ਜਦੋਂ ਸੱਚੇ ਪਾਤਸ਼ਾਹ ਮਹਾਰਾਜ ਨੇ ਚਾੜ ਲਿਆ ਫਿਰ ਤੰਦੀ ਦੇ ਤੀਰ ਖਿੱਚ ਲਿਆ ਕੰਨਾਂ ਤੱਕ ਤੇ ਸ਼ਰ ਕਰਦਾ ਤੀਰ ਲੰਘਿਆ ਉਹਦੇ ਕੰਨ ਦੇ ਵਿੱਚ ਮਹਾਰਾਜ ਨੇ ਮਾਰਿਆ ਤੇ ਦੂਜੇ ਪਾਸਿਓਂ ਲੰਘਿਆ। ਜਦੋਂ ਉਹ ਡਿੱਗ ਪਿਆ ਫੌਜ ਨੂੰ ਭਾਜਣਾ ਪੈ ਗਈਆਂ। ਉੱਥੇ ਲੜ ਰਹੇ ਸੀ ਰਾਜਪੂਤ, ਉੱਥੇ ਲੜ ਰਹੇ ਸੀ ਪਹਾੜੀਏ। ਸਰਵਣ ਕਰੀਏ ਉਹਨਾਂ ਲੜਦਿਆਂ ਵੇਖਿਆ ਵੀ ਪੈਂਡੇ ਖਾਂ ਮਾਰਿਆ ਗਿਆ। ਰਣ ਮੈਦਾਨ ਛੱਡ ਕੇ ਜਿੱਦਾਂ ਸਾਰੀਆਂ ਫੌਜਾਂ ਭੱਜੀਆਂ ਤੇ ਮੇਰੇ ਪਾਤਸ਼ਾਹ ਨੂੰ ਜਿੱਤ ਜਿੱਦਾਂ ਹੋਈ। ਸਰਵਣ ਕਰੀਏ ਆਪਦੀ ਸੇਵਾ 'ਚ ਤਾਂ ਬੇਨਤੀ ਕੀਤੀ ਜਾ। ਦੋਨਾਂ ਪਾਸਿਆਂ ਦੇ ਸੂਰਮੇ ਡਟ ਕੇ ਲੜੇ, ਪਰ ਜਦੋਂ ਆਪੂ ਹੀ ਮਾਰਿਆ ਗਿਆ ਫੌਜ ਹਰਨ ਕਰਨ ਹੋ ਗਈ, ਭੱਜ ਗਈ ਤੇ ਸੱਚੇ ਪਾਤਸ਼ਾਹ ਮਹਾਰਾਜ ਜਿੱਤ ਗਏ। ਪੈਂਡੇ ਖਾਨ ਨੂੰ ਮਾਰਤਾ ਤੇ ਜਿਹੜਾ ਨਾਲ ਹਮੈਤੀ ਆਇਆ ਸੀ ਉਹ ਫਟੜ ਹੋ ਕੇ ਚਲਿਆ ਗਿਆ। ਸੱਚੇ ਪਾਤਸ਼ਾਹ ਨੂੰ ਇਹ ਮੈਦਾਨ 'ਚ ਜਿੱਤ ਮਿਲੀ। ਤੇ ਹੁਣ ਮੈਂ ਇੱਥੇ ਸਮਾਪਤੀ ਕਰਦਾ, ਕਿਉਂਕਿ ਮੇਰਾ ਮੰਨਣਾ ਇਹ ਆ ਭਈ ਜੇ ਮੈਂ 1 ਘੰਟੇ ਵਿੱਚ ਨਹੀਂ ਨਾ ਕੱਖ ਵੀ ਸੁਣਾ ਸਕਿਆ ਤੇ ਬਾਬੇ ਸ਼ਾਮ ਸਿੰਘ ਹੁਣਾਂ ਦਾ ਤੇ ਭਾਈ ਗੁਰਪ੍ਰੀਤ ਸਿੰਘ ਹੁਣਾਂ ਦੇ 5-10 ਮਿੰਟ ਮਾਰ ਕੇ ਹੋਰ ਮੈਂ ਤੁਹਾਨੂੰ ਨਵਾਂ ਕੀ ਸੁਣਾ ਦਾਂਗਾ। ਜੇ ਮੈਂ ਇੰਨੇ ਟਾਈਮ 'ਚ ਉਹ ਨਹੀਂ ਕੋਈ ਸੁਣਾ ਸਕਿਆ ਤੇ 5-7 ਮਿੰਟਾਂ 'ਚ ਹੋਰ ਕੀ ਕਰ ਦਾਂਗਾ। ਗੱਲ ਤੇ ਟਾਈਮ ਦੀ ਹੈ। ਹੁਣ ਭਾਈ ਸਾਹਿਬ ਖਲੋ ਗਏ ਆ, ਗੱਲਾਂ ਨਹੀਂ ਜੇ ਮੁੱਕਦੀਆਂ। ਇਹ ਤੇ ਲੜੀਆਂ ਮੈਂ ਕਹਿੰਦਾ ਲੜੀਆਂ ਵੀ ਟੁੱਟ ਜਾਣ ਗੱਲਾਂ ਤਾਂ ਵੀ ਨਹੀਂ ਟੁੱਟਦੀਆਂ। ਜੇ ਕਿ ਉਹਨੂੰ ਸ਼ੱਕ ਹੋਵੇ ਤੇ ਬੀਬੀਆਂ ਨੂੰ ਪੁੱਛ ਲਓ, ਇਹ ਬੜਾ ਕਰਦੀਆਂ, ਮਾਹਰ ਨੇ ਕੰਮ 'ਚ ਗੱਲਾਂ ਕਰਨ 'ਚ। ਪਰ ਹੁਣ ਮੇਰਾ ਟਾਈਮ ਪੂਰਾ ਹੋ ਗਿਆ। ਬਹੁਤ ਸਾਰੀ ਸੰਗਤ ਨੇ ਮਾਇਆ ਭੇਜੀ ਹੈ। ਮਹਾਰਾਜ ਸਾਰਿਆਂ ਦਾ ਭਲਾ ਕਰਨ। ਸਾਰੀ ਸੰਗਤ ਦਾ ਧੰਨਵਾਦ ਹੈ। ਸੌਣ ਵਾਲੇ ਵੀਰਾਂ ਦਾ ਵੀ ਧੰਨਵਾਦ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ